2000 का भी पोल लाने जी तो 500 पोल लगता जी 10 लाख रुपए का हो गया। कहते 2 साल पट लूगा 1 लाख रुपए की जीरी होंगी सी 40-50 की कणक जी 1.5 लाख तो पागल हो गया 2 साल पट लू। ये पत्ता जी इन सुका के पाउडर कर लो जी 4000 किलो है जी 300 to 400 ये फलदार बूटा जो होर सादार लाने जी जिन्हें किला लाना अद्धा किला 60 रुपये देने जी 10000 कलम का 6 लाख रुपया बन गया जी अलग बद गई इन्हें मूँह मुड़े आना जी अच्छा आ कंडिया फल लगना ठीक है जे उपर सीधा फल लग गया जी इन्हें टुट जाना जी 5 लाख रुपया लगू जी किन्ने पुलों से 500 पुल पर जे कोई छोटा किसान और घटा लो जी हाँ भी जे 100 पुल का लख दे जी गरंटी ना लेके मैनू बूटे लिया दो तुम बाहर मुल्क जिते इतने रहने हो गए सारे इतने फल देंगे। सत श्री अकाल RMB टैलीविजन देख रहे हो तुसी मैं हाँ जस करेवाल मेरे नाल मेरे सहयोगी स्नेपाल सिंह ढिल्लों तो अज असी पहुँचे हुए हैं ओलख ड्रैगन फ्रूट फार्म दे विच गलबात करांगे ड्रैगन फ्रूट की जिहड़ी खेती ते जानकारी लवांगे साडे नाल हरवंत सिंह जी होणगे हरवंत सिंह ओलख साडे नाल होणगे इन्हां दे बारे गलबात इन्हां तों जानकारी लवांगे कि फार्म दे बारे दे विच किसान भरा जिहड़े अजे शुरू करना चाहुंदे आ ड्रैगन फ्रूट की खेती जिहड़ी आ शुरू करना चाहुंदे किस तरह दे नाल कर सकदे आ क्योंकि साडी जिहड़े किसान आ साडा किसान भाईचारा वह एक फसली चक्कर दे विच फसिया होया ते फसली चक्कर दे विच जमें आख लवां कि फस के रह गया कणक झोना उस तो इलावा किसी पास नहीं निकल सकता पर गलबात इस दे बाबत भी करांगे कि कमाई जिहड़ी हैगी आ उह किन्नी का इस ड्रैगन फ्रूट की जिहड़ी आ खेती दे विच सब तो पहला ओलख साहब का स्वागत कर लैंदे आ उस तो बाद पूरा फार्म जिहड़ा तुहानू घुमावांगे ओलख साहब तुहाडा स्वागत है जी धन्यवाद जी जस गरेवाल जी RMA जी टेलीविजन जी ठीक ठाक हो जी धन्यवाद हाँ ठीक ठाक चढ़ती कला जी अच्छा ड्रैगन फ्रूट के बारे सानू जानकारी जरूर दिओ शुरुआत कर लैंदे आ किस तरह का पौधा आ खेती जी किस तरह की खेती है ड्रैगन फ्रूट की ड्रैगन फ्रूट की जी खेती है जी ये जिवें आने वाले समय लई जी जिवें साडे पानी थले आ रहे हैं जी यू बहुत पानी घट लगता गा जी इनकम ये बहुत ज़्यादा है जी जी ये मेडिसिन फ्रूट है अच्छा जी इनू डॉक्टर रिकमेंड करते हैं तरह तरह दी बीमारियों के जिवें कोरोना काल अपने इम्यूनिटी सिस्टम डाउन हो गए थे शुगर है जी किसी का ब्लड प्रेशर BP बढ़ता जी किसी का घटता जी सैल बढ़ गए घट गए सारे वास्ते जी ये काम कर लगा अच्छा तुसी फिर किवें शुरुआत शुरू तुसी किवें कीता फिर तुसी किवें सोचा मैं जिवें मैं पहला गल करी कि फसली चक्कर च फसा हुआ साडा किसान ओलख साहब तुसी किवें शुरू कीता कि यार ये तो पासे निकलीए इस पासे वल आईए साढ़े भी माइंड दे विच सीगा भी आने वाला जिहड़ा समा गा भी पानी की बहुत किल्लत पैनी है 10-20 साल भी हो सकी भी असी कोई यही जी खेती करिए जिहने साडा पानी भी बच जाए साडा वातावरण भी सही हो जाए साडा जिहड़ा आपदा शरीर हैगा असी उह तों बीमारी तों बच असी इह सोच के सारा कुछ सोच के जी इहदे गुण देख के जी सारा देख के फिर असी इहनू 2016 दे विच असी शुरू कीता 2016 आपां चलदे चलदे गल करांगे अच्छा इह दस्सो किस तरह दे नाल लगदा किस तरह दे नाल क्योंकि जे मैं खेती मैं देख रहा अलग तरह दीआं कि पोल जे गड्डे होए उत्ते तुसीं आ छतरी जी लाई हुई आ की कंसैप्ट आ पूरा सानूं समझायो जरूर हांजी इह जिवें जी ਇਹਦੇ ਆਲੇ ਦੁਆਲੇ 4 ਬੂਟੇ ਲੱਗਣਗੇ ਜੀ ਅੱਛਾ ਇਹ ਪੋਲ ਆ ਪੋਲ ਦੇ ਆਲੇ ਦੁਆਲੇ 1, 2, 3, 4 ਲੱਗਣਗੇ ਜੀ ਫਿਰ ਇਹਨੂੰ ਰੱਸੀ ਨਾਲ ਬੰਨ ਕੇ ਜਿਹਾ ਲੈ ਜਾਣਾ ਉੱਪਰ ਫਿਰ ਇਹ ਸਾਲ 'ਚ ਉੱਪਰ ਚੜ੍ਹਦਾ ਇਹ 6 ਮਹੀਨਿਆਂ ਦੀ ਆ ਅੱਛਾ ਇਹ ਪੋਲ ਅੱਛਾ ਇਹ 6 ਮਹੀਨੇ ਜਿਹੜਾ ਇਹ ਲੱਗਾ ਪੋਲ ਇਹ 6 ਮਹੀਨੇ ਦਾ ਇਹ 6 ਮਹੀਨਿਆਂ ਦਾ ਤੇ ਇਹ ਸਾਲ ਦੇ ਵਿੱਚ ਜੀ ਤਕਰੀਬਨ ਸਾਰਾ ਉੱਪਰ ਚੜ੍ਹ ਜਾਂਦਾ ਪਹਿਲੇ ਸਾਲ ਇਹਨੂੰ ਫਲ ਆਉਣਾ ਸ਼ੁਰੂ ਹੋ ਜਾਂਦਾ ਜੇ ਅਸੀਂ ਜੁਲਾਈ ਅਗਸਤ ਤੱਕ ਲਾ ਦਿੰਦੇ ਹਾਂ ਤਾਂ ਜੁਲਾਈ 'ਚ ਇਹ ਫਲ ਚੱਕ ਲੈਂਦੇ ਪਹਿਲੇ ਸਾਲ ਥੋੜ੍ਹਾ ਖਾਣ ਜੋਗਰਾ ਅੱਛਾ ਜੁਲਾਈ 'ਚ ਚੱਕ ਲੈਂਦਾ ਹਾਂਜੀ ਦੂਜੇ ਸਾਲ ਜੀ ਇਹ 3 ਕਿਲੋ ਤੋਂ ਲੈ ਕੇ 5 ਕਿਲੋ ਤੱਕ ਇੱਕ ਪੋਲ ਤੀਜੇ ਸਾਲ ਜੀ 7-8 ਕਿਲੋ 10 ਕਿਲੋ ਚੌਥੇ ਸਾਲ ਜੀ 10 to 12-15 ਕਿਲੋ ਇਸ ਤਰ੍ਹਾਂ ਦਾ ਝਾੜ ਜਾਣੀ ਮੇਰੇ ਹਿਸਾਬ ਮੁਤਾਬਕ ਜੀ ਇਹ ਚੌਥੇ ਸਾਲ 5ਵੇਂ ਸਾਲ 15 ਕਿਲੋ ਤੱਕ ਇਹ ਪੋਲ ਆਪਾਂ ਨੂੰ ਫਲ ਦਊਗਾ ਅੱਛਾ ਜੀ ਠੀਕ ਹੈ ਜੀ 15 ਕਿਲੋ ਨੂੰ ਜੇ ਤੁਸੀਂ 100 ਰੁਪਏ ਨੂੰ ਵੀ ਲਾਉਂਦੇ ਹੋ ਤਾਂ ਤੁਹਾਡਾ 1500 ਦਾ ਹੋ ਗਿਆ 200 ਨੂੰ ਲਾਉਂਦੇ ਹੋ ਜੀ ਤੁਹਾਡਾ 3000 ਦਾ ਪੋਲ ਹੋ ਗਿਆ ਜੇ ਅਸੀਂ 2000 ਦਾ ਵੀ ਪੋਲ ਲਾਉਂਦੇ ਹਾਂ ਜੀ ਤਾਂ 500 ਪੋਲ ਲੱਗਦਾ ਜੀ 10 ਲੱਖ ਰੁਪਏ ਦਾ ਹੋ ਗਿਆ ਔਲਖ ਸਾਹਿਬ ਇਹ ਜਿਹੜੇ ਪੋਲ ਹੈ ਜ਼ਰੂਰੀ ਹੈ ਵੀ ਆਪਾਂ ਸੀਮੈਂਟ ਦੇ ਲਾਉਣੇ ਆ ਕਿ ਆਪਾਂ ਲੋਹੇ ਦੀ ਪਾਈਪ ਲਾ ਕੇ ਉੱਤੇ ਫਰੇਮ ਵੀ ਬਣਾ ਸਕਦੇ ਹਾਂ ਨਹੀਂ ਜਿਹੜਾ ਲੋਹਾ ਗਰਮ ਜ਼ਿਆਦਾ ਹੁੰਦਾ ਜੀ ਇਹ ਗਰਮੀ ਸਹਿਣ ਨਹੀਂ ਕਰਦਾ ਠੀਕ ਹੈ ਜੀ
ਇਸ ਕਰਕੇ ਸਾਨੂੰ ਇਹ ਕੰਕਰੀਟ ਦੇ ਹੀ ਬਣਾਉਣਾ ਪੈਣਾ। ਠੀਕ ਹੈ। ਹਾਂਜੀ, ਕਿਉਂਕਿ ਗਰਮੀ ਘੱਟ ਹੁੰਦਾ, ਠੰਡਾ ਵੀ ਘੱਟ ਹੁੰਦਾ। ਅੱਛਾ ਜੀ। ਇਹਦਾ ਜਿਹੜਾ ਚੱਕਰ ਹੈ, ਚੱਕਰ ਇਹ ਆਪਾਂ ਨੂੰ ਸਾਈਜ਼ ਵੀ ਕਿੰਨਾ ਰੱਖਣਾ ਚਾਹੀਦਾ? ਹਾਂ, ਫੁੱਟ ਬਾਈ ਫੁੱਟ ਹੈ ਚਾਰੇ ਪਾਸੇ। ਫੁੱਟ ਬਾਈ ਫੁੱਟ। ਹਾਂ, ਇਹ ਹੈਗਾ 3x3.5, ਨਾ 5x3.5। ਅੱਛਾ, ਇਹਦੀ ਕੀ ਜ਼ਰੂਰਤ ਪੈਂਦੀ ਆ ਆਪਾਂ ਨੂੰ? ਕਿਉਂ ਮਤਲਬ ਪੋਲ ਦੇ ਉੱਪਰ ਇਹ ਛਤਰੀ ਮੰਨ ਲਈ, ਤੁਸੀਂ ਕੀ ਕਹਿੰਦੇ ਉਹਨੂੰ? ਛਤਰੀ? ਹਾਂ, ਛਤਰੀ ਕਹਿੰਦੇ। ਛਤਰੀ ਹੁਣ ਜਿਵੇਂ ਆ ਜੀ, ਆਹ ਲਾਗਰ ਵੱਧ ਗਈ, ਇਹਨੇ ਐਂ ਮੂੰਹ ਮੁੜੇ ਆਉਣਾ ਜੀ। ਅੱਛਾ, ਆਹ ਕੰਡਿਆਂ ਨੂੰ ਫਲ ਲੱਗਣਾ। ਠੀਕ ਹੈ। ਜੇ ਇਹ ਉੱਪਰ ਸਿੱਧਾ ਫਲ ਲੱਗ ਗਿਆ ਜੀ, ਇਹਨੇ ਟੁੱਟ ਜਾਣਾ ਜੀ। ਅੱਛਾ, ਇਸ ਦੇ ਲਈ ਆ ਮਤਲਬ ਇਹਦੇ ਵਿੱਚੋਂ ਨਿਕਲ ਕੇ ਥੱਲੇ ਨੂੰ ਲੱਗ। ਹੁਣ ਦੇਖੋ, ਆ ਆਟੋਮੈਟਿਕ ਇਹਨੇ ਥੱਲੇ ਮੁੜ ਜਾਣਾ, ਤੁਹਾਨੂੰ ਦਿਖ ਰਿਹਾ ਜੀ। ਠੀਕ ਹੈ ਜੀ। ਜੋ ਉੱਪਰ ਨੂੰ ਜਾ ਰਹੇ ਨੇ ਲੱਗ ਰਹੇ ਇਹਦੇ ਵਿੱਚੋਂ, ਉਹ ਸਾਰਿਆਂ ਨੇ ਮੁੜੇ ਆਉਣਾ। ਇਹ ਜਿਹੜੀਆਂ ਰੱਸੀਆਂ ਆਪਾਂ ਨੂੰ ਵੀ ਇਹ ਬੰਨਣੀਆਂ ਜ਼ਰੂਰੀ ਹੈ ਵੀ? ਹਾਂ, ਰੱਸੀ ਨਾ ਬੰਨ ਕੇ ਉੱਪਰ ਜਾਊ ਜੀ। ਅੱਛਾ ਜੀ, ਨਹੀਂ ਤਾਂ ਨੀਚੇ ਗਿਰ ਜੂ, ਨਹੀਂ ਤਾਂ ਸਾਈਡ ਨੂੰ। ਹਾਂ, ਦੋ ਤਿੰਨ ਰੱਸੀਆਂ ਬੰਨਣੀਆਂ ਪੈਂਦੀਆਂ। ਅੱਛਾ, ਤੇ ਜਿਵੇਂ ਹੁਣ ਤੁਸੀਂ ਤਾਂ ਚਲੋ ਖੇਤੀ ਦੇ ਵਿੱਚ 16 ਤੋਂ ਸ਼ੁਰੂ ਕਰੀ? 2016 ਤੋਂ। 16 ਤੋਂ ਸ਼ੁਰੂ ਕਰੀ? 16 ਤੋਂ ਟ੍ਰਾਇਲ ਜੀ। ਟ੍ਰਾਇਲ 16 ਤੋਂ ਟ੍ਰਾਇਲ ਲਿਆ ਸੀ, 3 ਸਾਲ ਦਾ ਟ੍ਰਾਇਲ ਹੀ ਰਿਹਾ ਜੀ। ਅੱਛਾ, ਤੇ ਜਦੋਂ ਫਿਰ ਔਲਖ ਸਾਹਿਬ ਟ੍ਰਾਇਲ ਆਪਾਂ ਕਰਦੇ ਹੁੰਦੇ ਆ ਪਿੰਡਾਂ ਦੇ ਵਿੱਚ, ਜਿਵੇਂ ਤੁਹਾਡੇ ਇੱਧਰਲੇ ਪਾਸੇ ਵੀ ਜਿਹੜੀ ਖੇਤੀ ਦੂਜੀ ਉਹੀ ਫਸਲੀ ਚੱਕਰ, ਉੱਧਰ ਹੀ ਫਸਲੀ ਚੱਕਰ ਆ, ਫਿਰ ਪਿੰਡ ਵਾਲਿਆਂ ਨੇ ਨਹੀਂ ਕਿਹਾ ਵੀ ਕਮਲਾ ਕਮਲਾ? ਦੇਖੋ, ਸਟਾਰਟਿੰਗ ਦੇ ਵਿੱਚ ਕੋਈ ਨਵਾਂ ਕੰਮ ਕਰਦਾ, ਇਹ ਰੁਝਾਨ ਹੀ ਆ ਜੀ ਪੰਜਾਬ ਦੇ ਵਿੱਚ ਵੀ ਉਹਨੂੰ ਜ਼ਰੂਰ ਕੁਛ ਨਾ ਕੁਛ ਕਹਿਣਗੇ ਲੋਕ, ਹੈ ਜੀ, ਵੀ ਇਹਦਾ ਨਵੇਂ ਕੰਮ ਕਰਦਾ, ਕਿੱਥੋਂ ਇਹ ਪਾਸ ਹੋ ਜੂ, ਕਿਤੇ ਕਿਵੇਂ ਕਾਮਯਾਬ ਹੋ ਜੂ। ਪਹਿਲਾਂ ਕਾਮਯਾਬ ਕਰਨਾ ਹੁੰਦਾ ਜੀ ਪਰਮਾਤਮਾ ਨੇ ਜੀ, ਜੇ ਅਸੀਂ ਉਹਦਾ ਆਸਰਾ ਲੈਂਦੇ ਹਾਂਗੇ ਤਾਂ ਅਸੀਂ ਕਾਮਯਾਬ ਹਾਂ ਜੀ। ਜੇ ਅਸੀਂ ਪਰਮਾਤਮਾ ਦਾ ਆਸਰਾ ਨਹੀਂ ਲੈਂਦੇ ਫਿਰ ਅਸੀਂ ਬਿਲਕੁਲ ਫੇਲ ਹਾਂ। ਬਿਲਕੁਲ, ਹਾਂਜੀ। ਉਹ ਤਾਂ ਇਹ ਵੀ ਕਿਹਾ ਜਾਂਦਾ ਹੋਣਾ ਵੀ ਇਹ ਖੰਭੇ ਜੇ ਐਵੇਂ ਲਾਈ ਜਾਂਦਾ ਗਾ? ਹਾਂ, ਕਿਹਾ ਜੀ, ਕਹਿੰਦੇ 2 ਸਾਲਾਂ ਨੂੰ ਪੱਟ ਲੂਗਾ, 1 ਲੱਖ ਰੁਪਏ ਦੀ ਜੀਰੀ ਹੁੰਦੀ ਸੀ, 40-50 ਦੀ ਕਣਕ ਜੀ, 1.5 ਲੱਖ ਦਾ ਪਾਗਲ ਹੋ ਗਿਆ, 2 ਸਾਲਾਂ ਨੂੰ ਪੱਟ ਲੂ। ਪਰ ਮੈਂ ਹੁਣ 2-3 ਸਾਲਾਂ ਬਾਅਦ ਜੀ ਹੁਣ 4 ਏਕੜ ਲਾ ਰਿਹਾ ਜੀ। ਠੀਕ ਹੈ। ਹਾਂ, ਉਹ ਦੇਖ ਲਓ, ਪਹਿਲਾਂ ਸ਼ੁਰੂਆਤ ਕਿੰਨੇ ਖੰਭਿਆਂ ਤੋਂ ਕਰੀ ਸੀ ਤੁਸੀਂ? ਪਹਿਲਾਂ ਮੈਂ 70-80 ਖੰਭਿਆਂ ਤੋਂ ਸ਼ੁਰੂਆਤ ਕੀਤੀ ਸੀ। 70-80 ਖੰਭਿਆਂ ਤੋਂ ਸ਼ੁਰੂਆਤ ਕਰੀ? ਹਾਂ, ਗੁਜਰਾਤ ਚੋਂ ਲਿਆ ਕੇ। ਅੱਛਾ, ਗੁਜਰਾਤ ਚੋਂ ਲਿਆਂਦੇ ਸੀ? ਹਾਂਜੀ। ਤੇ ਉਦੋਂ ਫਿਰ ਖੰਭੇ ਖੁੰਭੇ ਆਪ ਬਣਵਾਏ ਸੀ? ਸਭ ਕੁਛ ਆਪ ਕੀਤਾ ਜੀ। ਅੱਛਾ, ਹੁਣ ਤਾਂ ਤੁਸੀਂ ਮੈਂ ਅਸੀਂ ਦੇਖ ਰਹੇ ਸੀ ਉੱਧਰ ਕੇ ਖੰਭੇ, ਮਤਲਬ ਆਪਦੇ ਆਪ ਹੀ ਬਣਾਉਣੇ ਹੋ ਤੁਸੀਂ? ਹਾਂਜੀ, ਆਪਦੇ ਆਪ ਬਣਾਉਣੇ ਨੇ, ਫਿਰ ਮਹਿੰਗਾ ਪੈਂਦਾ ਜੀ। ਅੱਛਾ, ਨਹੀਂ ਮਹਿੰਗਾ ਪੈਂਦਾ ਜੇ ਆਪਦੇ ਆਪ ਬਣਾ ਲਈ, ਫਿਰ ਠੀਕ ਹੈ। ਨਾਲੇ ਆਪਣਾ ਇਹ ਅਲੱਗ ਨਾ ਡਿਜ਼ਾਈਨ ਜੀ। ਅੱਛਾ ਜੀ, ਇਸ ਹਿਸਾਬ ਨਾਲ ਸਾਨੂੰ ਆਪਣੇ ਬਣਾਉਣੇ ਪੈਣਗੇ। ਜੇ ਅਸੀਂ ਮੁੱਲ ਦੇ ਲੈਣੇ ਆ, ਉਹ ਇਹ ਡਿਜ਼ਾਈਨ ਨਹੀਂ ਦੇ ਸਕਦੇ ਸਾਨੂੰ, ਇਹ ਨਹੀਂ ਦੇ ਸਕਦੇ। ਤੇ ਔਲਖ ਸਾਹਿਬ, ਇੱਕ ਜਿਹੜਾ ਫਾਸਲਾ ਹੈਗਾ, ਜਿਵੇਂ ਇੱਧਰ ਘੱਟ ਆ ਫਾਸਲਾ, ਉੱਧਰ ਜ਼ਿਆਦਾ ਹੈ, ਇਹਦਾ ਕੀ ਕਾਰਨ ਹੈ ਜੀ? ਜਿਹੜਾ ਫਾਸਲਾ ਜੀ ਇਹਦੇ ਵਿੱਚ ਰੱਖਿਆ ਹੋਇਆ, ਇਹ 13 ਫੁੱਟ ਦਾ ਫਾਸਲਾ ਜੀ। ਅਸੀਂ 12-6 ਤੇ ਵੀ ਲਾ ਸਕਦੇ, 12-7 ਤੇ ਵੀ ਲਾ ਸਕਦੇ। ਠੀਕ ਹੈ ਜੀ। ਇਸ ਵਾਸਤੇ ਜਿਹੜਾ ਛੋਟਾ ਜ਼ਮੀਨਦਾਰ ਆ ਜੀ, 2 ਕਿੱਲਿਆਂ ਵਾਲਾ ਜਾਂ 5 ਕਿੱਲਿਆਂ ਵਾਲਾ ਜੀ, ਉਹ ਆਪਦੀ ਇਨਕਮ ਰੈਗੂਲਰ ਰੱਖਣ ਵਾਸਤੇ ਇਹ ਸਬਜ਼ੀਆਂ ਬੀਜੇ, ਸਰੋਂ ਬੀਜੇ, ਕਣਕ ਬੀਜੇ, ਹੋਰ ਜਿਹੜਾ ਉਹਦਾ ਉਸ ਇਲਾਕੇ ਦੇ ਹਿਸਾਬ ਨਾਲ ਚੱਲਦਾ ਗਾ ਉਹ ਬੀਜੇ ਜੀ, ਉਹਦੀ ਇਨਕਮ ਨਹੀਂ ਰੁਕਦੀ। ਮੁੱਖ ਮਤਲਬ ਮੁੱਖ ਤੌਰ 'ਤੇ ਆ ਵੀ ਜੇ ਤੁਸੀਂ ਇਹ ਫਸਲ ਬੀਜ ਲਈ, ਤੁਹਾਡਾ ਬਾਹਣ ਸਟੱਕ ਹੋ ਗਿਆ, ਖੜ ਗਿਆ, ਤੁਸੀਂ ਉਹ 'ਚ ਹੋਰ ਕੁਛ ਮਰਜ਼ੀ ਬੀਜ ਸਕਦੇ, ਹੋਰ ਜੋ ਮਰਜ਼ੀ ਕਮਾਈ ਕਰ ਲਓ। ਹਾਂ, ਬਸ ਥੋੜ੍ਹੀ ਕਮਾਈ ਦਾ ਫਰਕ ਪਊ ਤੁਹਾਡਾ। ਜੇ ਤੁਸੀਂ ਤਕਨੀਕ ਨਾਲ ਕਰਦੇ ਹੋ, ਸਬਜ਼ੀਆਂ ਕਰਦੇ ਹੋ, ਤੁਸੀਂ ਦੂਜੇ ਆਮ ਫਸਲਾਂ ਨੂੰ ਫਿਰ ਅੱਗੇ ਨਿਕਲ ਜਾਓ, ਇੱਥੇ ਆਪਾਂ ਕੁਛ ਵੀ ਕਰ ਸਕਦੇ। ਹੁਣ ਦੇਖੋ ਜੋ ਪਿਆਜ਼ ਹੈ, ਆਹ ਆਪਣਾ ਹੈਗਾ ਜੀ, ਫਲਦਾਰ ਬੂਟੇ ਬਾਟੇ ਵੀ ਤੁਸੀਂ ਵਿੱਚ ਲਾਏ ਜੀ? ਹਾਂਜੀ, ਫਲਦਾਰ ਬੂਟੇ ਲਾਏ ਜੀ ਸਾਰੇ, ਇਹਦੇ 'ਚ ਖਾਣ ਵਾਲੇ ਨੇ ਜਿਹੜੇ ਸਾਡੇ, ਜਿੰਨੇ ਸਾਨੂੰ ਲੋੜ ਆ ਜੀ ਘਰ ਵਾਸਤੇ, 2-2 ਬੂਟੇ ਤਾਂ ਉਹ ਲਾਉਣੇ ਹਰੇਕ ਤਰ੍ਹਾਂ ਦਾ। ਅੱਛਾ ਜੀ, ਫਰੂਟ ਵਾਲਾ ਇਹਦੇ ਵਿੱਚ ਲਾਉਣਾ, ਇਹਦੇ ਵਿੱਚ ਡਰੈਗਨ ਦੇ ਵਿੱਚ ਜੀ, ਜਿਹੜਾ ਬਚ ਗਿਆ ਜੀ ਉੱਥੇ ਜੀ ਅਸੀਂ ਬੱਗੂ ਕੋਸਾ ਜਿਵੇਂ ਖੜਾ ਜੀ ਜੀ ਐਂ ਵੱਧ ਲਾ ਦੇਣਾ ਜੀ। ਠੀਕ ਹੈ। ਤੇ ਜਾਂ ਕੋਈ ਹੋਰ ਲਾ ਦੇਣਾ, ਉਹ ਵਧਾ ਦੇ। ਹਾਂ, ਉਹ ਵਧਾ, ਬੱਗੂ ਕੋਸਾ ਜ਼ਿਆਦਾ ਲਾ ਦੇਣਾ। ਕਿਉਂ ਲਾਉਣਾ ਅਸੀਂ? ਗਰਮੀਆਂ 'ਚ ਇਹਨੂੰ ਛਾਂ ਦਊਗਾ, ਸਰਦੀਆਂ 'ਚ ਇਹਦੇ ਪੱਤੇ ਝੜ ਜਾਣਗੇ ਤੇ ਧੁੱਪ ਦੇ ਦੂਗਾ ਇਹਨੂੰ। ਅੱਛਾ, ਇੱਕ ਚੀਜ਼ ਹੋਰ ਆ, ਤੁਸੀਂ ਸਾਨੂੰ ਦੱਸ ਰਹੇ ਸੀ ਕਿ ਇਹਨੂੰ ਛਾਂ ਦੀ ਜ਼ਰੂਰਤ ਹੁੰਦੀ ਹੈ, ਇਸ ਦੇ ਲਈ ਵੀ ਇੱਕ ਇਹਦੇ ਵਿੱਚ ਮਤਲਬ ਬੂਟੇ ਲਾਉਣੇ ਜ਼ਰੂਰੀ ਆ? ਹਾਂਜੀ, ਛਾਂ ਵਾਲੇ, ਚਾਹੇ ਉਹ ਆਪਾਂ ਅਸੀਂ ਛਾਂ ਵਾਲੇ ਲਾ ਦਈਏ, ਚਾਹੇ ਅਸੀਂ ਉਹਦੇ ਵਿੱਚ ਜਿਹੜੇ ਫਲਦਾਰ ਲਾ ਦਈਏ। ਅਸੀਂ ਜ਼ਿਆਦਾਤਰ ਫਲਦਾਰ ਲਾਉਂਦੇ ਹਾਂ ਜੀ, ਫਲਦਾਰ ਨੇ ਜਿਹੜੇ ਉਹ ਸਾਨੂੰ 3ਜੇ ਸਾਲ ਹੋਰ ਸਾਡੀ ਇਨਕਮ ਵਧਾ ਦੇਣਗੇ। ਹਾਂ ਵੀ, ਸਾਡੀ ਕਮਾਈ ਵੀ ਦੇਣਗੇ, ਇਕੱਲੀ ਛਾਂ ਹੀ ਨਹੀਂ ਦੇਣਗੇ, ਇਕੱਲੀ ਛਾਂ ਵੀ ਦੇਣਗੇ, ਕਮਾਈ ਵੀ ਦੇਣਗੇ ਜੀ, ਤੇ ਤਰ੍ਹਾਂ ਤਰ੍ਹਾਂ ਦੇ ਜਾਨਵਰ ਵੀ ਆਉਣਗੇ ਜੀ ਉੱਤੇ, ਪੰਛੀ ਵੀ ਆਉਣਗੇ, ਵਾਤਾਵਰਨ ਵੀ ਸਮਰੂ, ਇਹਦੇ ਨਾਲ ਸਾਰਾ ਕੁੱਲ ਟੋਟਲ ਜੀ 100% ਇਹ 'ਚ ਆਪਣਾ ਵਾਤਾਵਰਨ ਸੰਬੰਧੀ, ਪਾਣੀ ਸੰਬੰਧੀ, ਸਿਹਤ ਸੰਬੰਧੀ ਸਾਰਾ ਫਾਇਦਾ ਹੀ ਫਾਇਦਾ, ਨੁਕਸਾਨ ਇਹ 'ਚ ਕੋਈ ਨਹੀਂ। ਇੱਕ ਇਹਦਾ ਪਾਣੀ ਦਾ ਕਿੰਨੇ ਚਿਰ ਬਾਅਦ ਇਹਨੂੰ ਲਾਉਣਾ ਚਾਹੀਦਾ ਆਪਾਂ ਨੂੰ? ਇਹਨੂੰ 10-15 ਦਿਨਾਂ ਪਿੱਛੇ ਪਾਣੀ ਲਾ ਦਿਓ ਜੀ। ਠੀਕ ਹੈ, 15 ਦਿਨਾਂ ਪਿੱਛੇ, ਚਾਹੇ ਤੁਸੀਂ ਮਹੀਨੇ ਪਿੱਛੇ ਲਾ ਦਿਓ, ਪਾਣੀ ਤਾਂ ਮੰਗਦਾ ਹੀ ਨਹੀਂ ਇਹ, ਪਾਣੀ ਨਹੀਂ ਮੰਗਦਾ ਨਾ, ਪਾਣੀ ਨਹੀਂ ਮੰਗਦਾ। ਹੁਣ ਇਹਨੂੰ ਡ੍ਰਿਪ ਹੋ ਜਾਣਾ ਜੀ, ਜਿਵੇਂ ਆਹ ਹੈਗਾ ਜੀ, ਆਹ ਦੇਖੋ ਲਾਈਨਾਂ ਆ ਰਹੀਆਂ ਨੇ ਜੀ। ਅੱਛਾ ਜੀ, ਆਹ ਲਾਈਨ ਅੱਗੇ ਜੀ, ਇਹ 4 ਏਕੜ ਦਾ ਪਲਾਟ ਆ ਜੀ, ਇਹ 4 ਏਕੜ ਦਾ ਇਕੱਠਾ ਡ੍ਰਿਪ ਹੋ ਜਾਣਾ ਜੀ, ਸਾਡੀ ਫਾਈਲ ਤਿਆਰ ਹੈ। ਅੱਛਾ ਜੀ, ਇਕੱਠਾ ਹੋ ਗਿਆ, ਇਹ ਐਤਕੀ ਤਿਆਰ ਕਰ ਰਹੇ ਹੋ? ਇਹ ਐਤਕੀ ਹੁਣ ਲਾ ਰਹੇ ਹਾਂ ਜੀ, ਬਸ ਹੁਣ ਪੋਲ ਹੋ ਕਰੇ, ਇਹ ਜੁਲਾਈ ਦੇ ਵਿੱਚ ਫਿਰ ਲਾ ਦੇਣਾ ਐਤਕੀ?
ਇਹ ਗਰਮੀ ਕਰਕੇ ਆ, ਇਹਨੂੰ ਕੱਟ ਦੇਣਾ ਜੀ ਇੱਥੋਂ। ਅੱਛਾ, ਜਿਹਨੂੰ ਜੇ ਇਹਦੇ ਵਿੱਚ ਥੋੜਾ ਮੋਟਾ ਪੀਲਾਪਣ ਆਉਂਦਾ ਉਹਨੂੰ ਤੁਸੀਂ ਕੱਟ ਦੇਣਾ, ਉਹਨੂੰ ਕੱਟ ਹੀ ਦਿਓ ਜੀ, ਜੇ ਜ਼ਿਆਦਾ ਹੁੰਦਾ ਫਿਰ ਇਹ ਲਗਰਾਂ ਬਥੇਰੀਆਂ ਕੱਢ ਲੈਂਦਾ ਆਲੇ ਦੁਆਲੇ। ਅੱਛਾ, ਜਿਵੇਂ ਇਹ ਵੀ ਜਿਹੜੇ ਦਾਗ ਆ ਇੱਥੇ, ਇਹ ਕੁਛ ਨਹੀਂ ਕਹਿੰਦੇ, ਇਹ ਕੁਛ ਨਹੀਂ ਕਹਿੰਦੇ, ਨਾ ਇਹ ਕੁਛ ਨਹੀਂ ਕਹਿੰਦੇ, ਇਹਨੂੰ ਕੱਟ ਦਿਓ ਜੀ ਬਸ, ਬਸ ਇਹਦੀ ਬਿਮਾਰੀ ਖਤਮ ਆ ਜੀ, ਪੀਲਾ ਬਿਮਾਰੀ ਖਤਮ। ਹਾਂਜੀ, ਉਹ ਨਹੀਂ ਵੀ ਕੋਈ ਰੇਹਾਂ ਸਪਰੇਅ, ਬਾਕੀ ਇਹਦੇ ਵਾਸਤੇ ਅਸੀਂ ਡਬਲ ਬਾਗਵਾਨੀ ਕਰ ਰਹੇ ਹਾਂ ਜੀ, ਛਾਂ ਵਾਸਤੇ, ਇਹ ਹੁਣ ਧੁੱਪ 'ਚ ਹੋਇਆ ਹੋਇਆ ਤਾਂ ਕਰਕੇ ਆ। ਹਾਂ, ਤਾਂ ਕਰਕੇ ਆ ਜੀ। ਦੇਖੋ ਹੌਲੀ ਹੌਲੀ ਜਦੋਂ ਆਪਾਂ ਕੰਮ ਕਰ ਰਹੇ ਹਾਂ ਆਪਾਂ ਨੂੰ ਪਤਾ ਲੱਗਦਾ, ਬਾਅਦ 'ਚ ਪਤਾ ਲੱਗਦਾ ਕਿਉਂਕਿ ਸਾਨੂੰ 2017 'ਚ ਪਤਾ ਲੱਗ ਗਿਆ ਸੀਗਾ ਵੀ ਅਸੀਂ ਬਾਗ ਲਾਉਣਾ। ਜੋ 2017 ਦੇ ਵਿੱਚ ਕੀ ਸੀਗਾ ਤਾਂ ਜਦੋਂ ਹੁਣ ਸੂਰਜ ਪੈਂਦਾ ਜੀ, ਜਦੋਂ ਅਸੀਂ ਉੱਧਰ ਨੂੰ ਦੇਖਦੇ ਸੀਗੇ ਉਸ ਸਾਈਡ ਨੂੰ ਉੱਤਰ ਵੱਲ ਨੂੰ ਤਾਂ ਪੀਲੇ ਪੀਲੇ ਦਿਖਦਾ ਸੀ ਜੀ ਇਹ। ਅੱਛਾ ਜੀ, ਠੀਕ। ਜੇ ਅਸੀਂ ਇੱਧਰ ਦੱਖਣ ਵੱਲ ਦੇਖਦੇ ਸੀਗੇ ਫਿਰ ਹਰਾ ਹੀ ਹਰਾ ਦਿਖਦਾ ਸੀਗਾ, ਫਿਰ ਅਸੀਂ ਆਖਿਆ ਵੀ ਸੂਰਜ ਦਾ ਕਾਰਨ ਆ। ਫਿਰ ਅਸੀਂ ਬਾਗਬਾਨੀ ਸ਼ੁਰੂ ਕੀਤੀ, ਟ੍ਰਾਇਲ ਦੇ ਵਿੱਚ ਜੀ ਅਸੀਂ ਦੋ, ਇੱਕ ਇੱਧਰਲੇ ਪਾਸੇ ਔਲਾ ਲਾਤਾ, ਇੱਕ ਪਹਿਲੇ ਪਾਸੇ ਔਲਾ ਲਾਤਾ ਇਹਦੇ। ਅੱਛਾ ਜੀ, ਜਿਹੜਾ ਉੱਥੇ ਫਰੂਟ ਆਇਆ ਉਹ ਦੇਖਣ ਲਾਇਕ ਸੀਗਾ, ਇਸ ਕਰਕੇ ਅਸੀਂ ਇਹ ਜਿਹੜਾ ਇਹ 'ਚ ਡਬਲ ਬਾਗਬਾਨੀ ਕਰ ਰਹੇ ਹਾਂਗੇ ਫਰੂਟ ਦੀ, ਇਹ ਤਾਂ ਹੀ ਕਰ ਰਹੇ, ਇਹ ਤਾਂ ਤਜਰਬੇ ਦੇ ਆਧਾਰ 'ਤੇ, ਨਾ ਕਿ ਉੱਦਾਂ ਹੀ ਲਾ ਰਹੇ ਹਾਂ ਅਸੀਂ। ਉਹ ਤੁਸੀਂ ਟ੍ਰਾਇਲ ਕਰਕੇ ਦੇਖ ਲਿਆ? ਹਾਂ, ਦੇਖ ਲਿਆ ਜੀ। ਬਈ ਤੇ ਚੰਗਾ, ਉਹਦਾ ਫਲ ਚੰਗਾ ਉਤਰਿਆ, ਉਹਦਾ ਰਿਜ਼ਲਟ ਸਾਨੂੰ 100% ਵਧੀਆ ਮਿਲਿਆ, ਤਾਂ ਅਸੀਂ ਇਹ ਲਾ ਰਹੇ ਹਾਂ ਜੀ ਇਹਦੇ 'ਚ। ਹੁਣ ਇੱਕ ਹੀ ਗਰਮੀ ਪੈ ਗਈ ਜ਼ਿਆਦਾ, ਹੁਣ ਸਾਡੇ ਤਾਂ ਥੋੜ੍ਹੇ ਲਾਏ ਹੋਏ ਸੀ, ਪਰ ਹੁਣ ਇਹਨੂੰ ਪਹਿਲਾਂ ਤਾਂ ਸਾਡਾ 150-200 ਦਾ ਹੀ ਮਕਸਦ ਸੀਗਾ ਇੱਕ ਏਕੜ ਦੇ ਵਿੱਚ ਲਾਉਣ ਦਾ, ਪਰ ਹੁਣ ਅਸੀਂ 300-400 ਇਹਦੇ 'ਚ ਫਲਦਾਰ ਬੂਟਾ ਜਾਂ ਕੋਈ ਹੋਰ ਸ਼ਾਨਦਾਰ ਉਹ ਲਾਉਣੇ ਆ ਜੀ। ਮਤਲਬ ਉਹ ਤਾਂ ਫਿਰ ਡਰੈਗਨ ਫਰੂਟ ਤੋਂ ਆਪਣੀ ਅਲੱਗ ਰਹੇਗੀ। ਹਾਂਜੀ, ਉਹ ਤਾਂ ਮਤਲਬ ਇਹਦੀ ਕਮਾਈ ਤੋਂ ਅਲੱਗ ਕਮਾਈ ਆ ਜਿੰਨੀ ਅਸੀਂ ਚਾਹੀਏ ਕਰ ਸਕਦੇ ਹਾਂ, ਜਿੰਨਾ ਜ਼ਿਆਦਾ ਬੂਟਾ ਨਾਲੇ ਕਮਾਈ ਹੋ ਜੂ ਜੀ, ਨਾਲੇ ਸਾਨੂੰ ਸਾਹ ਮਿਲ ਜੂਗੀ, ਨਾਲੇ ਸਾਡਾ ਵਾਤਾਵਰਨ ਵਧੀਆ ਹੋ ਜੂਗਾ। ਜਦੋਂ ਇੱਥੇ ਆਵਾਂਗੇ ਸ਼ਹਿਰ ਵਿੱਚ ਗੇੜਾ ਮਾਰਾਂਗੇ, ਸਾਡਾ ਜੀ ਲੱਗੂਗਾ ਆਟੋਮੈਟਿਕਲੀ, ਸਾਡਾ ਖੇਤ ਰਹਿਣ ਨੂੰ ਜੀ ਕਰੂਗਾ। ਇਹੀ ਜੀ ਫਸਲ ਤਾਂ ਨਹੀਂ ਔਲਖ ਸਾਹਿਬ ਜਿਹੜੀ ਵੀ ਇਹ 'ਚ ਨੁਕਸਾਨ ਕਰੇ ਇਹਨੂੰ ਡਰੈਗਨ ਫਰੂਟ ਨੂੰ? ਇਹ ਚੀਜ਼ ਜੀ ਗੰਨਾ ਅਤੇ ਝੋਨਾ ਨਹੀਂ ਲਾ ਸਕਦੇ ਜੀ, ਠੀਕ ਹੈ ਇਹਦੇ ਵਿੱਚ? ਹਾਂ, ਕਿਉਂਕਿ ਗੰਨਾ ਉੱਚਾ ਹੋ ਕੇ ਡਿੱਗ ਪੈਂਦਾ, ਠੀਕ ਹੈ ਜੀ, ਨੁਕਸਾਨ ਕਰੂ ਫਿਰ। ਹਾਂ, ਨੁਕਸਾਨ ਕਰੂ। ਜੇ ਅਸੀਂ ਲਾਉਣਾ ਵੀ ਆ ਗੰਨਾ, ਇੱਕ ਇੱਕ ਦੋ ਦੋ ਸਿਆੜੇ ਦੇ ਵਿਚਾਲੇ ਲਾ ਸਕਦੇ ਹਾਂ, ਪਰ ਉਹਨੂੰ ਇੰਤਜ਼ਾਮ ਕਰਨਾ ਪਊ ਵੀ ਇਹਦਾ ਨੁਕਸਾਨ ਨਾ ਕਰੇ। ਹਾਂਜੀ, ਨਹੀਂ ਕਰਨਾ। ਅੱਛਾ, ਇਹਦੀ ਹਾਈਟ ਕਿੰਨੀ ਹੁੰਦੀ ਹੈ ਪੋਲ ਦੀ ਤੁਸੀਂ ਰੱਖਦੇ ਹੋ? ਇਹ 6.5 ਫੁੱਟ ਆ ਜੀ ਇਹਦੀ ਪੋਲ, ਹੈ ਨਾ? ਹਾਂ ਜੀ, ਇਹ 6.5 ਆ, ਉੱਪਰੋਂ 5 ਆ ਜੀ। ਅੱਛਾ, ਬਾਕੀ ਦੇ ਥੱਲੇ 1.5 ਫੁੱਟ ਦਿੱਤਾ ਜੀ। 1.5 ਫੁੱਟ ਥੱਲੇ ਕੱਢਦੇ? ਹਾਂਜੀ, 1.5 ਫੁੱਟ ਥੱਲੇ। ਥੱਲੇ ਮਜ਼ਬੂਤੀ ਫਿਰ ਕਿੰਨੀ ਕਰਦੇ ਹੋ ਕਿ ਬਸ ਸਿੰਪਲ? ਬਸ ਕੁਛ ਨਹੀਂ, ਕਿੱਲੇ ਕੁੱਲੇ ਕੱਢਦੇ? ਕੁਛ ਨਹੀਂ, ਕਿੱਲਾ ਕੱਢਣੀ ਕੱਢਣਾ ਜੀ, ਬਸ ਇਹਨੂੰ ਬਰਮੇ ਨਾਲ ਕੱਢ ਕੇ ਗਲੀ। ਹਾਂ, ਠੀਕ ਹੈ ਜੀ, ਜਾਂ ਬਾਸ ਬੋਕੀ ਨਾਲ ਕੱਢ ਦੇਣਾ ਵਿੱਚ। ਅੱਛਾ, ਫਿਰ ਇਹਦੇ ਆਲੇ ਦੁਆਲੇ ਜੀ ਬੈੱਡ ਬਣ ਜੂਗਾ। ਹਾਂ, ਫੁੱਟ ਡੇਢ ਫੁੱਟ ਉੱਚਾ ਜੀ, ਇੱਥੇ ਤੱਕ ਇਹਦੇ ਬੈੱਡ ਬਣ ਜਾਣਾ ਜੀ। ਅੱਛਾ ਜੀ, ਉੱਪਰ 2 ਫੁੱਟ ਇੱਧਰ ਚੌੜਾ, 2 ਫੁੱਟ ਉੱਧਰ, ਫਿਰ ਇਹ ਬੈੱਡਾਂ ਤੇ ਇਹਨੇ ਲੱਗਣਾ ਗਾ, ਬੈੱਡਾਂ ਤੇ ਲੱਗਣਾ। ਇਹ ਜ਼ਰੂਰੀ ਹੈ ਵੀ ਸਾਈਜ਼ ਇਹਦਾ ਐਡਾ ਹੋਵੇ ਜਾਂ ਫੁੱਟ ਆਪਾਂ ਵਧਾ ਲਈਏ? ਜੇ ਫੁੱਟ ਵਧਾ ਲਏ ਉਹ ਫਲ ਤੋੜਨਾ ਔਖਾ ਜੀ, ਤੋੜਨਾ ਔਖਾ। ਫਿਰ ਸਾਨੂੰ ਛੋਟਾ ਕਰ ਲਈਏ ਤਾਂ ਵੀ ਕੋਈ ਦਿੱਕਤ ਨਹੀਂ? ਜਾਂ ਜ਼ਿਆਦਾ ਛੋਟਾ ਵੀ ਨਾ ਕਰੋ, 5 ਫੁੱਟ ਪੌਣੇ 5 ਫੁੱਟ ਸਹੀ ਆ, ਸਹੀ ਮਤਲਬ ਧਰਤੀ ਤੋਂ 5 ਫੁੱਟ? ਹਾਂ, 4.25 ਕਰ ਲਓ। ਹਾਂਜੀ, 4.25 ਕਰ ਲਓ ਜੀ, ਫਿਰ ਸਾਨੂੰ ਫਲ ਤੋੜਨਾ ਸੌਖਾ ਜੀ। ਹੁਣ ਜਿਵੇਂ ਹੁਣ ਆਹ ਦੇਖੋ ਜੀ, ਥੋੜਾ ਉੱਪਰ ਵੱਧ ਗਿਆ ਜੀ, ਇਹਨੇ ਥੱਲੇ ਨੂੰ ਮੁੜਾਉਣਾ, ਜੇ ਇਹਨੂੰ ਇੱਥੇ ਫੁੱਟ ਲੈ ਜਾਂਦੇ ਜੀ ਇੱਥੇ ਫਲ ਤੋੜਨਾ ਔਖਾ ਸੀਗਾ, ਠੀਕ ਹੈ ਜੀ, ਠੀਕ ਹੈ ਜੀ। ਫਿਰ ਪੌੜੀਆਂ ਬਣਾਓ ਜੀ, ਸਭ ਕੁਛ ਕਰੋ, ਮਤਲਬ 5 ਫੁੱਟ ਆਪਾਂ ਮਤਲਬ ਹਾਈਟ ਰੱਖੀ। ਹਾਂ, ਬਸ 5 ਤੋਂ ਜ਼ਿਆਦਾ ਨਹੀਂ ਰੱਖਣੀ, ਚੱਕਰ ਲਾਉਣਾ। ਹਾਂਜੀ ਹਾਂਜੀ, 5 ਤੋਂ ਜ਼ਿਆਦਾ ਨਹੀਂ। ਅੱਛਾ, ਇੱਕ ਹੋਰ ਦੱਸੋ, ਤੁਸੀਂ ਆਖ ਰਹੇ ਸੀ ਕਿ ਜਿਹੜਾ ਕੰਡੇ ਆ ਇਹਨਾਂ ਤੋਂ ਫਲ ਬਣਨਾ, ਜਿੰਨੇ ਕੰਡੇ ਉਹਨੇ ਫਲ ਲੱਗਦੇ ਆ ਇਹਨੂੰ ਕਿ ਘੱਟ ਜਾਂਦੇ, ਕਿੰਨੇ ਤੁਸੀਂ ਮੰਨ ਕੇ ਕਿੰਨੇ ਚੱਲਦੇ? ਇਹ ਜੀ ਆਹ ਇੱਕ ਲੱਗ ਰਿਹਾ ਜੀ, ਇਹਨੂੰ 3-4 ਫਰੂਟ ਆ ਜਾਂਦੇ ਇੱਕ ਲਗਰ ਨੂੰ, ਇੱਕ ਲਗਰ ਨੂੰ। ਹਾਂਜੀ, ਫਿਰ ਅਗਲੇ ਸਾਲ ਆ ਜਾਂਦੇ ਜੀ ਇਹ ਕੰਡਿਆਂ ਦੇ, ਕੰਡੇ ਤੋਂ ਫੁੱਲ ਬਣ ਜਾਂਦਾ, ਕੰਡੇ ਤੋਂ ਬਣਦਾ ਫੁੱਲ? ਹਾਂਜੀ, ਕੰਡੇ ਤੋਂ ਬਣਦਾ ਜੀ। ਇਹ ਤਾਂ ਬਹੁਤ ਝਾੜ ਆ, ਇਹ ਤਾਂ ਜਾਣੀ 20-25-50 ਕਿਲੋ ਵੀ ਰੱਖਦੇ ਆ ਜੀ, ਪਰ ਮੈਂ ਨਹੀਂ ਕਹਿੰਦਾ ਹੈਗਾ ਜੀ, ਜਿੰਨਾ ਚਿਰ ਮੇਰੇ ਕੋਲ ਆਉਂਦਾ ਨਹੀਂ ਮੈਂ ਤਾਂ ਇਹਨੂੰ ਵੱਧ ਤੋਂ ਵੱਧ 15 ਕਿਲੋ ਹੀ ਰਿਕਮੈਂਡ ਕਰਦਾ ਜ਼ਿਮੀਦਾਰ, ਜਿਹੜਾ ਸੁਣੂਗਾ ਨਾ ਵੀ 15 ਕਿਲੋ ਤੋਂ ਵੱਧ ਨਹੀਂ ਆਉਣਾ ਹੈਗਾ ਭਰਾਵਾ, ਕਹੇਗਾ 50 ਕਿਲੋ ਵਾਲੇ ਮਗਰ ਉਤਰਿਆ ਫਿਰ ਕਿਤੇ ਉਹ ਪੋਲ ਦਾ ਫਿਰ ਰੇਟ ਹੀ ਨਾ ਕਰ ਲਈ ਵੀ ਤਾਂ 3-6 ਹਜ਼ਾਰ ਹੋ ਗਿਆ ਫਿਰ। ਹਾਂ ਹਾਂ, ਫਿਰ ਤਾਂ ਆਪਾਂ ਕਮਾਈ ਹੋ, ਫਿਰ ਤਾਂ ਬਾਹਲੀ ਕਮਾਈ ਹੋ ਗਈ, ਇੰਨੀ ਵੀ ਹੈ ਨਹੀਂ ਨਾ। ਅੱਛਾ ਅੱਛਾ, ਇੱਕ ਹੋਰ ਤੁਸੀਂ ਸਾਨੂੰ ਦੱਸ ਰਹੇ ਸੀ ਕਿ ਜਿਹੜੀ ਡਰੈਗਨ ਫਰੂਟ ਦੀ ਕਮਾਈ ਆ ਉਹ ਤਾਂ ਕਮਾਈ ਹੈਗੀ ਆ, ਉਦੋਂ ਬਿਨਾਂ ਜੇ ਤੁਸੀਂ ਮੰਨ ਕੇ ਚੱਲੋ ਕਲਮਾਂ ਇਹਦੀਆਂ ਦਿੰਦੇ ਹੋ ਤਾਂ ਕਲਮਾਂ ਦੀ ਕਮਾਈ ਅਲੱਗ ਆ। ਹਾਂ, ਜਿਵੇਂ ਹੁਣ ਆਹ ਚੀਜ਼ ਆਈ, ਇਹਨਾਂ ਦੇ ਥੱਲੇ ਜੀ ਅਸੀਂ ਕਲਮਾਂ ਲੈ ਲੈਣੀਆਂ ਜੀ, ਆਹ ਇਹ ਤੋਂ ਕਹਾਂ ਇਹਨੂੰ ਲਿਫਾਫਿਆਂ 'ਚ ਲਾ ਕੇ ਪੌਦਾ ਤਿਆਰ ਹੁੰਦਾ ਜੀ, ਠੀਕ ਹੈ, 2 ਮਹੀਨੇ ਤਿਆਰ ਹੁੰਦਾ ਜੀ, 2 ਮਹੀਨੇ ਦੇ ਵਿੱਚ ਤਿਆਰ। ਹਾਂ, ਜਿਹੜੀ ਇਹਦੀ ਕਮਾਈ ਹੈਗੀ, ਆਉਣ ਵਾਲਾ ਸਮਾਂ ਜੇ ਇਹਦਾ ਆਉਣਾ ਗਾ ਜਿਹੜਾ ਇਹਦੀ ਨਰਸਰੀ ਬਣਾ ਕੇ ਵੇਚੂ ਉਹਨੂੰ ਅਲੱਗ ਐਕਸਟਰਾ ਕਮਾਈ ਆ। ਇਹਦੀ ਹੁਣ ਮੇਰੀ ਜੀ ਘੱਟੋ ਘੱਟ ਜੀ 1 ਏਕੜ ਦੇ ਵਿੱਚੋਂ 15-20 ਹਜ਼ਾਰ ਕਲਮ ਬਣ ਜਾਣੀ ਹੈ, ਠੀਕ ਹੈ ਜੀ। ਜੇ ਅਸੀਂ 60 ਰੁਪਏ ਨੂੰ ਵੀ ਦਿੰਦੇ ਹਾਂ ਜੀ ਔਸਤ, ਕਿਉਂਕਿ ਜਿਹਨੇ ਕਿੱਲਾ ਲਾਉਣਾ ਅੱਧਾ ਕਿੱਲਾ ਲਾਉਣਾ 60 ਰੁਪਏ ਦਿੰਦੇ ਹਾਂ ਜੀ, ਠੀਕ ਹੈ ਜੀ। 10 ਹਜ਼ਾਰ ਦਾ
10 ਹਜ਼ਾਰ ਕਲਮ ਦਾ 6 ਲੱਖ ਰੁਪਏ ਬਣ ਗਿਆ ਜੀ 6 ਲੱਖ 4-5 ਲੱਖ ਰੁਪਏ ਫਰੂਟ ਦਾ ਬਣ ਗਿਆ ਜੀ ਠੀਕ ਹੈ ਜੀ ਕਲਮ ਚੋਂ ਨਿਕਲਨੇ 20 ਪਰ ਤੁਸੀਂ ਹਜੇ ਵੀ ਘੱਟੋ ਘੱਟ ਮੰਨ ਕੇ ਚੱਲੇ ਹੋ ਹਾਂ ਹਾਂ ਘੱਟੋ ਘੱਟ ਮੰਨ ਕੇ ਘੱਟੋ ਘੱਟ ਜੀ ਘੱਟੋ ਘੱਟ 10 ਲੱਖ ਮੰਨੀਏ ਹਾਂ ਘੱਟੋ ਘੱਟ ਘੱਟੋ ਘੱਟ ਜੀ ਅਸਾਂ ਔਲਖ ਸਾਹਿਬ ਜਿਹੜੀ ਕਲਮ ਹੈ ਜਿਵੇਂ ਇਹਨੂੰ ਵੀ ਕਲਮੀ ਆ ਹਾਂ ਇਹ ਵੀ ਕਲਮੀ ਹੈ ਜੀ ਇਹ ਵੀ ਕੱਟ ਸਕਦੇ ਇੱਕ ਲੱਗੂਗੀ ਇਹਨੂੰ ਇਹਦੀਆਂ ਦੋ ਬਣ ਜਾਣਗੇ ਜੀ ਦੋ 9 ਇੰਚ ਦੇ ਹਿਸਾਬ ਨਾਲ ਦੋ ਬਣ ਜਾਣਗੇ ਜੀ ਅੱਛਾ 9 ਇੰਚ 9 ਇੰਚ ਮਦਰ ਪਲਾਟ ਕਰ ਵੀ 9 ਇੰਚ ਰੱਖਣੀ ਰੱਖਣੀ ਆ ਹਾਂ ਜੀ ਹਾਂ ਜੀ ਠੀਕ ਹੈ ਜੀ ਮੈਂ ਇਸ ਤਰ੍ਹਾਂ ਨਾਲ ਰੱਖ ਦਿਓ ਅੱਛਾ ਇੱਕ ਤੁਸੀਂ ਸਾਨੂੰ ਕੇਲਾ ਦਿਖਾ ਰਹੇ ਸੀ ਹਾਂ ਕੇਲਾ ਵੀ ਦਿਖਾ ਦਨੇ ਜੀ ਅੱਛਾ ਇਹ ਇਹ ਵਿੱਚ ਹੀ ਫਿਰ ਤੁਸੀਂ ਵੀ ਆਪਦੀ ਬਾਗਬਾਨੀ ਪੂਰੀ ਤਿਆਰ ਕਰੀ ਜਾਂਦੇ ਹੋ ਵਿੱਚ ਹੀ ਵਿੱਚ ਐਕਸਪੈਰੀਮੈਂਟ ਵੀ ਕਰੀ ਜਾਂਦੇ ਆਪਦੇ ਆ ਆ ਗਿਆ ਅੱਗੇ ਆ ਗਿਆ ਹਨਾ ਹਾਂ ਜੀ ਹਾਂ ਜੀ ਅੱਛਾ ਵਿੱਚ ਹੀ ਤੁਸੀਂ ਫਿਰ ਐਕਸਪੈਰੀਮੈਂਟ ਆਪਦਾ ਉਸਤਾ ਪੂਰਾ ਕਰੀ ਜਾਂਦੇ ਹੋ ਹਨਾ ਇਹ ਆਇਆ ਜੀ ਹਾਂ ਕੇਲੇ ਲਾ ਲਿਆ ਜੀ ਆਪਣੇ ਖਾਣ ਵਾਸਤੇ ਹੋ ਗਏ ਜੀ ਹਾਂ ਸੇਬ ਲਾ ਲਿਆ ਖਾਣ ਵਾਸਤੇ ਹੋ ਗਏ ਹਾਂ ਐਵੋਕਾਡੋ ਲਾ ਲਿਆ ਜੀ ਬੱਗੂ ਕੋਸ਼ਾ ਹੁਣ ਆ ਲਾਈਨ ਖੜਿਆ ਜੀ ਬੱਗੂ ਕੋਸ਼ਾ ਤੋਂ ਠੀਕ ਠੀਕ ਹੈ ਜੀ ਆਉਂਦੇ ਸਾਲ ਨੂੰ ਵਧੀਆ ਫਲ ਖਵਾਓ ਇਹ ਹਾਂ ਬਿਲਕੁਲ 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 ਅੱਛਾ ਸੇਬ ਦੀ ਤੁਸੀਂ ਗੱਲ ਕਰਦੇ ਸੇਬ ਤਾਂ ਕਹਿੰਦੇ ਆਪਣੇ ਹੁੰਦਾ ਹੀ ਨਹੀਂ ਹੁੰਦਾ ਹੁੰਦਾ ਜੀ ਰਾਜਸਥਾਨ 'ਚ ਹੁੰਦਾ ਜੀ ਕਿਸੇ ਬਰਤਨ ਘੜੇ ਦੇ ਵਿੱਚ ਜਾਂ ਕੋਈ ਵੱਡੇ ਪਤੀਲੇ ਦੇ ਵਿੱਚ ਪਾ ਦੇਣਾ ਉੱਤੋਂ ਯਾਰ ਟੈਟ ਕਰ ਦੇਣਾ ਕੋਈ ਦਵਾਈ ਦੀ ਲੋੜ ਨਹੀਂ ਕੋਈ ਕਿਸੇ ਦੀ ਲੋੜ ਨਹੀਂ ਆਪਣੇ ਆਪ ਪੱਕ ਜਾਊਗਾ ਜੀ ਇਹ ਸਾਈਜ਼ ਇਹਦਾ ਐਡਾ ਹੀ ਰਹੂ ਔਲਖ ਸਾਹਿਬ ਹਾਂ ਜਿਹੜਾ ਜੀ ਨਾ ਇਹ ਐਡਾ ਹੀ ਹੁੰਦਾ ਜੀ ਮਿੱਠਾ ਮਿੱਠਾ ਬਹੁਤ ਹੁੰਦਾ ਜੀ ਮਿੱਠਾ ਬਹੁਤ ਹੁਣ ਇਹ ਟੁੱਟਿਆ ਪਿਆ ਇਹਨੂੰ ਕੱਟ ਕੇ ਲੈ ਜਾਾਂਗੇ ਇੱਥੋਂ ਅੱਛਾ ਜੀ ਇਹਨੂੰ ਫਿਰ ਉਹਦੇ ਬੰਦ ਕਰ ਦਾਂਗੇ ਤੌੜੇ 'ਚ ਜਾਂ ਕਿਸੇ ਵੱਡੇ ਪਤੀਲੇ 'ਚ ਬੰਦ ਕਰ ਦਾਂਗੇ ਠੀਕ ਹੈ ਐਰ ਟਾਈਟ ਕਰ ਦੇਣਾ ਚੌਥੇ ਦਿਨ ਜੀ ਇਹ ਆਪਦੀ ਗੈਸ ਨਹੀਂ ਬਣ ਜਾਣਾ ਹਾਂ ਚੌਥੇ ਦਿਨ ਕੋਈ ਕੈਮੀਕਲ ਨਹੀਂ ਨਾ ਜੀ ਨਾ ਕੋਈ ਕੈਮੀਕਲ ਨਹੀਂ ਚੌਥੇ ਸਾਲ ਚ ਜੀ ਆਹ ਵੀ ਹਰਮਨ ਚੌਥੇ ਸਾਲ ਦਾ ਆਹ ਵਰਾਇਟੀ ਹੋਰ ਆ ਹੋਰ ਇਹਨੂੰ ਫਲ ਬਹੁਤ ਆਇਆ ਸੀ ਆਉਂਦੇ ਸਾਲ ਨੂੰ ਫਲ ਖਵਾਓ ਜੀ ਆਪਾਂ ਨੂੰ ਕੋਸ਼ਿਸ਼ ਹੀ ਨੀ ਕੀਤੀ ਮਤਲਬ ਤਾਂ ਇਹ ਔਲਖ ਅਸੀਂ ਜੇ ਚਾਹੀਏ ਤਾਂ ਕੁਛ ਵੀ ਉਗਾ ਸਕਦੇ ਹਾਂ ਸਾਡੀ ਧਰਤੀ ਸੋਨਾ ਉਗਾਉਂਦੀ ਆ ਕੁਛ ਤੁਸੀਂ ਦੁਨੀਆ ਦੇ 70-75% ਨੇ ਫਲਦਾਰ ਬੂਟੇ ਨੇ ਜਾਂ ਹੋਰ ਨੇ ਆਪਣੇ ਪੰਜਾਬ 'ਚ ਹੋ ਜਾਣਗੇ ਜੀ ਸੋਨੂੰ ਮੈਂ ਇੱਥੇ ਪੈਦਾ ਕਰ ਦੇਣਾ ਗਰੰਟੀ ਨਾਲ ਲੈ ਕੇ ਮੈਨੂੰ ਬੂਟੇ ਲਿਆ ਦਿਓ ਤੁਸੀਂ ਬਾਹਰਲੇ ਮੁਲਕਾਂ 'ਚ ਜਿੱਥੇ ਜਿੱਥੇ ਰਹਿੰਦੇ ਹੋਗੇ ਸਾਰੇ ਇੱਥੇ ਫਲ ਦੇਣਗੇ ਅੱਛਾ ਸਾਰੇ ਦੇਣਗੇ ਹਾਂ ਠੀਕ ਹੈ ਜੀ ਕੋਸ਼ਿਸ਼ ਨਹੀਂ ਕਰ ਰਿਹਾ ਕੋਈ ਆਪਣੇ ਜ਼ਿਮੀਦਾਰ ਕੋਸ਼ਿਸ਼ ਨਹੀਂ ਕਰ ਰਹੇ ਹਾਂ ਕੋਸ਼ਿਸ਼ ਨਹੀਂ ਕਰ ਰਹੇ ਆਪਣੇ ਤਾਂ ਉਹੀ ਕਹਿੰਦੇ ਆ ਵੀ ਝੋਨਾ ਕਣਕ ਸਾਨੂੰ ਪੜ੍ਹਾਈ ਝੋਨਾ ਕਣਕ ਬਾਰੇ ਗਏ ਝੋਨਾ ਕਣਕ ਵੀ ਝੋਨਾ ਉਗਾਓ ਕਣਕ ਉਗਾਓ ਝੋਨਾ ਉਗਾਓ ਕਣਕ ਉਗਾਓ ਇਹ ਇੱਥੇ ਠੀਕ ਹੈ ਬਾਗਬਾਨੀ ਬਾਗਬਾਨੀ ਕੀ ਆ ਉਧਰੋਂ ਬੋਰ ਵੱਲ ਕਰੀਆ ਜੀ ਕਿੰਨੂ ਆਗਾ ਜਾਂ ਨਿੰਬੂ ਆ ਜੀ ਇਦੋਂ ਬਾਅਦ ਕੋਈ ਬਾਗਬਾਨੀ ਨਹੀਂ ਜੀ ਕੋਈ ਹੋਰ ਨਹੀਂ ਜਿਵੇਂ ਉਹ ਪੁਰਾਣਾ ਇਲਾਕਾ ਸੀਗਾ ਬਠਿੰਡਾ ਸਾਈਡ ਤੇ ਉਹਦੇ ਸਾਈਡ ਹੋਰ ਸਾਈਡ ਤੇ ਉੱਥੇ ਤਰ੍ਹਾਂ ਤਰ੍ਹਾਂ ਦਾ ਵਨ ਸਵੰਤਾ ਵਾਲੇ ਫਲ ਹੋਣੇ ਚਾਹੀਦੇ ਸੀ ਕੱਲਾ ਕਿੰਨੂ ਲੈ ਖੜਾ ਕਿੰਨੂ 5-10 ਰੁਪਏ ਕਿਲੋ ਪਹਿਲਾਂ ਲੋਕਾਂ ਨੇ ਬਾਗ ਪੱਟਦੇ ਜੀ ਹਾਂਜੀ ਇਹ 'ਚ ਵਨ ਸਵੰਤਾ ਲਿਆਉਣੀ ਚਾਹੀਦੀ ਹੈ ਸਾਨੂੰ ਇਹ 'ਚ ਹਰੇਕ ਕਿਸਮ ਦੇ ਜਦੋਂ ਬੂਟੇ ਹੋਣਗੇ ਜੀ ਸੋਨੇ ਸਾਲ ਭਰ ਇਨਕਮ ਰਹੂਗੀ ਅੱਛਾ ਜੀ ਹੁਣ ਆਪਣੇ ਸਾਡੇ ਬੱਚੇ ਨੇ ਜਿਹੜੇ ਬਾਹਰ ਜਾਂਦੇ ਆ ਜੀ ਫਲ ਤੋੜਦੇ ਹੈਗੇ ਚੈਰੀ ਤੋੜਦੇ ਹੈਗੇ ਹੋਰ ਚੀਜ਼ਾਂ ਤੋੜਦੇ ਨੇ ਤੁਸੀਂ ਇੱਥੇ ਲਾ ਲਓ ਤੁਹਾਨੂੰ ਉੱਥੇ ਕੀ ਲੋੜ ਆ ਜਾਣ ਦੇ ਧੱਕੇ ਖਾਂਦੇ 15-15 ਘੰਟੇ ਕੰਮ ਕਰਦੇ ਜੀ ਰੋਟੀ ਪਕਾਉਣ ਦਾ ਟਾਈਮ ਨਹੀਂ ਬਿਲਕੁਲ ਕੱਪੜੇ ਧੋਣ ਦਾ ਟਾਈਮ ਨਹੀਂ ਆਪਣੇ ਜ਼ਿਮੀਦਾਰ ਇਹ ਇੱਕ ਪਾਸੇ ਵੀ ਪੈ ਜਾਂਦੇ ਆ ਨਾ ਵੀ ਜੇ ਫਸਲ ਕੋਈ ਫਲਾਨੀ ਨਹੀਂ ਮੇਰੇ ਕੋਲ 20 ਕਿਸਮ ਦੇ ਹੋ ਗਏ ਜੀ ਹਾਂਜੀ ਇੱਕ ਪਾਸੇ ਤਾਂ ਰਹਿਆ ਨਹੀਂ ਜੀ ਨਹੀਂ ਨਹੀਂ ਤੁਸੀਂ ਤਾਂ ਇੱਕ ਪਾਸੇ ਨਹੀਂ ਰਹੇ ਆਪਾਂ ਦੂਜੇ ਬੰਦਿਆਂ ਦੀ ਗੱਲ ਕਰਦੇ ਆ ਜੇ ਮੱਕੀ ਬੀਜਣ ਲੱਗ ਗਏ ਸਾਰੇ ਮੱਕੀ ਆਲੂ ਬੀਜਣ ਲੱਗ ਜਾਂਦੀ ਆ ਤਾਂ ਸਾਰੇ ਮੂੰਗੀ ਬੀਜਣ ਲੱਗ ਜਾਂਦੇ ਆ ਹਾਂਜੀ ਆਲੂ ਬੀਜਣ ਲੱਗ ਗਏ ਇਸ ਪਾਸੇ ਆਉਣ ਦਾ ਕਰਦੇ ਨਹੀਂ ਵੀ ਆਪਾਂ ਇਧਰਲੇ ਪਾਸੇ ਵੀ ਆਈਏ ਇਹਦੇ ਬਾਰੇ ਸਾਨੂੰ ਫਿਰ ਦੱਸ ਦਿਓ ਜੀ ਥੋੜਾ ਜਿਹਾ ਇਹਦੀ ਜਿਵੇਂ ਮਾਰਕੀਟਿੰਗ ਆਪਾਂ ਕਹਿੰਦੇ ਕਹਿ ਤਾਂ ਦਿੰਦੇ ਕਹਿੰਦੇ ਵੀ ਭਾਈ 1000 ਰੁਪਏ ਕਿਲੋ 1000 ਰੁਪਏ ਕਿਲੋ ਕਹਿ ਰਹੇ ਸੀ ਇਹਦੀ ਮਾਰਕੀਟਿੰਗ ਕਿੱਥੇ ਕਰੀਏ ਯਾਰ ਇਹਦੀ ਮਾਰਕੀਟਿੰਗ ਸਾਰੇ ਸ਼ਹਿਰਾਂ 'ਚ ਹੋ ਰਹੀ ਆ ਬਠਿੰਡੇ ਵੀ ਹੋ ਰਹੀ ਆ ਲੁਧਿਆਣੇ ਵੀ ਹੋ ਰਹੀ ਆ ਚੰਡੀਗੜ੍ਹ ਵੀ ਹੋ ਰਹੀ ਆ ਉੱਥੇ ਨਾ ਲੋਕ ਛੋਟੀ ਛੋਟੀਆਂ ਰੇਹੜੀਆਂ ਲਾ ਕੇ ਜੀ ਇਹਨੂੰ ਕੱਟ ਕੇ ਜੀ ਲੋਕਾਂ ਨੂੰ ਖਵਾ ਰਹੇ ਨੇ ਮਤਲਬ ਬ੍ਰੈਡਾਂ ਦੇ ਵਿੱਚ ਲਾ ਕੇ ਖਵਾ ਰਹੇ ਨੇ ਚਟਨੀ ਬਣਾ ਕੇ ਖਵਾ ਰਹੇ ਨੇ ਇਹਨਾਂ ਜੂਸ ਪਲਾ ਕੇ
ਪਲਾ ਰਹੇ ਨੇ ਗੇ ਲੱਗੇ ਹੋਏ ਨੇ ਲੋਕੀ ਰੇੜੀਆਂ ਵਾਲੇ ਤੁਹਾਡੇ ਫਲ ਫੁੱਲ ਚੱਕੇ ਨਹੀਂ ਆਦੀ ਕਿ ਨਹੀਂ ਫਲ ਜੀ ਨੇ ਪੰਜਵੇਂ ਸਾਲ ਚੱਕਣਾ ਚੌਥਾ ਇਹ ਚੌਥੇ ਸਾਲ ਆ ਜੀ ਆਉਂਦੇ ਸਾਲ ਨੂੰ ਫਲ ਚੱਕੋ ਚੌਥੇ ਸਾਲ ਦਾ ਆਉਂਦੇ ਸਾਲ ਨੂੰ ਕਦੋਂ ਸਾਲ ਅੱਛਾ ਇਹਦੇ ਬਾਰੇ ਤੁਸੀਂ ਦੱਸ ਰਹੇ ਸੀ ਕਿ ਹਰ ਸਾਲ ਫਲ ਦੇ ਵਿੱਚ ਵੀ ਵਾਧਾ ਹੁੰਦਾ ਹਾਂ ਜੀ ਜਿਵੇਂ 10 ਸਾਲ ਤੱਕ 1 ਕੁਇੰਟਲ ਜੀ ਇਹਨੂੰ ਫਲ ਉਤਰਨਾ ਹੈ 15 ਸਾਲ ਤੱਕ 2 ਕੁਇੰਟਲ ਜੀ ਠੀਕ ਹੈ ਅੱਛਾ ਐ ਮੰਨੋ ਜੀ 15 ਸਾਲ ਜਿੱਦੇ ਤੁਹਾਡੇ ਲੰਘ ਗਏ ਜੀ ਹੋ ਗਏ 1 ਲੱਖ ਰੁਪਏ ਦਾ ਬੂਟਾ ਜੀ ਫਲ ਦਊ ਹਾਂ ਫਲ 1 ਲੱਖ ਦਾ ਬੂਟਾ ਦਊ ਸੀਜ਼ਨ ਦਾ ਤੁਹਾਨੂੰ ਹਾਂ ਜੀ 1 ਸੀਜ਼ਨ ਦਾ 10 ਸਾਲਾਂ ਦਾ ਦਊ ਜੀ ਤੁਹਾਨੂੰ 50,000 ਦਾ 40,000 ਦਾ 40,000 ਇਹ ਹਾਈਟ ਹੋਰ ਵੀ ਕਰ ਜਾਂਦਾ ਜੀ ਹੈਡ ਇਹਨੇ ਬਹੁਤ ਵੱਡਾ ਹੋਣਾ ਜੀ ਦਰਖਤ ਹਾਂ ਜੀ ਉੱਚਾ ਹੋਣਾ ਦਰਖਤ ਬਣਨਾ ਹੈ ਹਾਂ ਦਰਖਤ ਬਣਨਾ ਜੀ ਪੂਰਾ ਦਰਖਤ ਬਣਦਾ ਹਾਂ ਜੀ ਇਹ ਕਿੰਨੇ ਕਲਾਏ ਸੀ ਫਿਰ ਤੁਸੀਂ ਆਜੋ ਆਪਾਂ ਚੱਲਦੇ ਗੱਲ ਕਰਾਂ ਕਿੰਨੇ ਕਲਾਏ ਲਾਏ ਸੀ ਉਸ ਸਾਹ ਦੇ ਇਹ ਪਹਿਲਾਂ ਤਾਂ ਮੈਂ 4-5 ਕਲਾਏ ਸੀ ਜੀ ਹੁਣ 15-20 ਲੱਗ ਗਏ ਜੀ ਬਾਕੀ ਹੋਰ ਲਾ ਰਹੇ ਹਾਂ ਜੀ ਅੱਛਾ ਹਾਂ ਇਹਦੇ ਵਿੱਚ ਹੀ ਡਰੈਗਨ ਲਾ ਰਹੇ 4-5 ਲਾ ਕੇ ਫਿਰ ਟ੍ਰਾਇਲ ਹੀ ਕੀਤਾ ਇਹ ਤਾਂ ਟ੍ਰਾਇਲ ਸੀ ਟ੍ਰਾਇਲ ਕਰਕੇ ਦੇਖਿਆ ਵੀ ਟ੍ਰਾਇਲ ਕਰਕੇ ਦੇਖਿਆ ਵੀ ਆਪਣੇ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ ਇਹਦਾ ਪੱਤਾ ਜੀ ਇਹਨੂੰ ਸੁਕਾ ਕੇ ਪਾਊਡਰ ਕਰ ਲਓ ਜੀ ਹਾਂ 4000 ਨੂੰ ਕਿਲੋ ਆ ਜੀ ਅੱਛਾ ਜੀ ਹਾਂ ਜੀ ਇਹਦਾ ਪਾਊਡਰ ਅੱਛਾ ਪੱਤੇ ਦਾ ਪਾਊਡਰ ਹਾਂ ਜੀ ਇਹ ਗ੍ਰੀਨ ਟੀ ਬਣਦੀ ਹੈ ਜੀ ਅੱਛਾ ਜੀ ਹਾਂ ਜੀ 4000 ਨੂੰ ਕਿਲੋ ਇਹ ਇਹਦਾ ਪੱਤੇ ਲੈ ਲਓ ਜੀ ਚੰਦਨ ਦੇ ਪੱਤੇ ਲੈ ਲਓ ਹਾਂ ਆਪਣੇ ਤੁਲਸੀ ਲੈ ਲਓ ਹਾਂ ਤੇ ਆਮਲਾ ਲੈ ਲਓ ਇਹਨੂੰ ਮਿਕਸ ਕਰਕੇ ਜੇ ਤੁਸੀਂ ਪੈਕ ਕਰਕੇ ਦਿਓ ਜੀ ਚਾਹੇ ਤੁਸੀਂ 5000 ਨੂੰ ਕਿਲੋ ਵੇਚ ਲਿਓ ਜੀ ਹਾਂ ਇਹਦਾ ਜ਼ਿਮੀਦਾਰ ਤਾਂ ਇੱਕ ਬਹੁਤ ਵੱਡਾ ਕਾਰਖਾਨਾ ਜੀ ਇਹਨੂੰ ਸਮਝਣ ਦੀ ਲੋੜ ਆ ਅਸੀਂ ਪੈਕਿੰਗ ਕਰਕੇ ਦਿੰਦੇ ਹਾਂ ਜੋ ਕਿਸੇ ਚੀਜ਼ ਦੀ ਉਹਦੀ ਕੀਮਤ ਵੱਧਦੇ ਹਾਂ ਵਾਨੀਡਾ ਨਹੀਂ ਨੇਗੇ ਜਾਂ MDH ਹੈ ਉਹ 25 ਗ੍ਰਾਮ ਹੁੰਦਾ ਜੀ ਉਹ 'ਚ ਮਸਾਲਾ ਉਹਦੀ ਕੀਮਤ ਕਿੰਨੀ ਹੁੰਦੀ ਹੈ ਜੀ 25 ਗ੍ਰਾਮ ਦੀ 50 ਰੁਪਈਏ 100 ਰੁਪਈਆ 150 ਰੁਪਈਆ ਸਾਨੂੰ ਬਿਜ਼ਨਸ ਤੌਰ 'ਤੇ ਆਉਣਾ ਪੈਣਾ ਬਿਜ਼ਨਸ ਤੌਰ 'ਤੇ ਆਉਣਾ ਪੈਣਾ ਸਾਨੂੰ ਸਾਨੂੰ ਇਹ ਨਹੀਂ ਹੈਗੀ ਫਸਲ ਅਸੀਂ ਤਾਂ ਕਣਕ ਲੈ ਜਾਣਾ ਸਿੱਟ ਕੇ ਨਹੀਂ ਆਉਣੀ ਅਸੀਂ ਵੇਚ ਕੇ ਆਉਣੀ ਆ ਮੁੱਲ ਲੈ ਕੇ ਆਉਣਾ ਹਾਂ ਹੁਣ ਮੇਰੇ ਕਣਕ ਹੈ ਜੀ ਔਰਗੈਨਿਕ ਹਾਂ ਜੇ ਮਤਲਬ ਅਸੀਂ ਸਾਡੇ ਢੋਲ ਨੇ ਖਾਲੀ ਕਰ ਜਾਣੇ ਸਾਨੂੰ ਖਾਣ ਨੂੰ ਵੀ ਨਹੀਂ ਛੱਡਣੀ ਲੋਕਾਂ ਨੇ 3500 ਰੁਪਏ ਨੂੰ ਵੇਚ ਰਹੀ ਆ ਅੱਛਾ ਜੀ ਔਰਗੈਨਿਕ ਵੇਚਦਾ ਚਾਹੇ ਅਸੀਂ 5000 ਨੂੰ ਦਈਏ ਪਰ ਉਹ ਰੇਟ ਨਹੀਂ ਲੈਣਾ ਲੋਕਾਂ ਤੋਂ ਜਾਇਜ਼ ਰੇਟ ਲੈਣਾ 5000 ਤੋਂ 3500 ਦਾ ਅੱਛਾ ਜੇ ਮੈਂ ਇਹ ਬੂਟੇ ਆ ਗਏ ਜਾਂ ਹੋਰ ਆ ਗਏ ਇਹਨਾਂ ਦੇ ਵਿੱਚ ਕੋਈ ਬਿਮਾਰੀ ਠਮਾਰੀ ਹੁਣ ਤੱਕ ਤੋਂ 4 ਸਾਲ ਹੋ ਗਏ ਲਾਉਂਦੇ ਨੇ ਇਹ ਬੂਟੇ ਦੀ ਆਪਾਂ ਗੱਲ ਕਰ ਲਈਏ ਕੋਈ ਬਿਮਾਰੀ ਠਮਾਰੀ ਕੋਈ ਇਹਨੂੰ ਬਿਮਾਰੀ ਠਮਾਰੀ ਕੋਈ ਨਹੀਂ ਹੁੰਦੀ ਇਹਨੂੰ ਗਰਮੀ ਆ ਜਿਹੜੀ ਥੋੜੀ ਜੀ ਹਾਂ ਉਹ ਤੰਗ ਗਰਮੀ ਦੇ ਵਿੱਚ ਪੱਤੇ ਜਿਵੇਂ ਕਿ ਲੂਹੇ ਗਏ ਲਾਰਜ ਹੋ ਗਏ ਤੇ ਇਹਨੂੰ ਫੈਰਸਲਵੇਟ ਦੀ ਘਾਟ ਆਉਂਦੀ ਹੈ ਲੋਹਾ ਘਾਟ ਬਾਕੀ ਇਹਨੂੰ ਠੰਡ ਦਾ ਕੋਈ ਅਸਰ ਨਹੀਂ ਹੈਗਾ ਜੀ ਠੰਡ ਦਾ ਕੋਈ ਅਸਰ ਠੰਡ ਦਾ ਪੂਰਾ ਵਧੀਆ ਚੱਲਦਾ ਜੀ ਬਸ ਗਰਮੀ ਥੋੜ੍ਹਾ ਜਿਹਾ ਮੰਨਦਾ ਇਹ ਬੂਟਾ ਅੱਛਾ ਪਹਿਲੇ ਸਾਲ ਇਹਨੂੰ ਸਾਂਸੂ ਕਰ ਦਿਓ ਉੱਤੋਂ ਕੱਪੜਾ ਲਾ ਕੇ ਹਰਾ ਬਸ ਦੂਜੇ ਸਾਲ ਫਿਰ ਨਿਕਲ ਜਾਂਦਾ ਇਹ ਫਿਰ ਟੱਪ ਜਾਂਦਾ ਫਿਰ ਟੱਪ ਜਾਂਦਾ ਜੀ ਹਾਂ ਗਾਹ ਨੂੰ ਜਾਂਦਾ ਤੇ ਅੱਛਾ ਇਹਦੇ ਬਾਰੇ ਹੁਣ ਜੇ ਕੋਈ ਕਿਸਾਨ ਚਾਹੇ ਤਾਂ ਕਿਵੇਂ ਸ਼ੁਰੂ ਕਿਵੇਂ ਕਰ ਸਕਦਾ ਡਰੈਗਨ ਫਰੂਟ ਦੀ ਖੇਤੀ ਦੀ ਗੱਲ ਕਰੀਏ ਕਿਸ ਤਰ੍ਹਾਂ ਦੇ ਨਾਲ ਸ਼ੁਰੂਆਤ ਹੁੰਦੀ ਸ਼ੁਰੂਆਤ ਕਿਵੇਂ ਕਰੇ ਸ਼ੁਰੂਆਤ ਦੇ ਜਿਹੜਾ ਕਿਸਾਨ ਆ ਜੀ ਹਾਂ ਉਹ 100 ਪੋਲ ਤੋਂ ਵੀ ਕਰ ਸਕਦਾ 100 ਪੋਲ ਤੋਂ 200 ਤੋਂ ਵੀ ਕਰ ਸਕਦਾ 500 ਪੋਲ ਦੇ 500 ਬੋ ਹਾਂ 5 ਲੱਖ ਰੁਪਈਆ ਲੱਗੂ ਜੀ ਕਿੰਨੇ ਪੋਲਾਂ ਤੇ 500 ਪੋਲ ਤੇ ਜੀ 500 ਪੋਲ ਦੇ ਪਰ ਜੇ ਕੋਈ ਛੋਟਾ ਕਿਸਾਨ ਕਹਿੰਦਾ ਉਹ ਜਾਂ ਹੋਰ ਘਟਾ ਲਓ ਜੀ ਹਾਂ ਵੀ ਜੇ 100 ਪੋਲ ਕਰਨਾ ਲੱਖ ਤੇ ਆ ਜਾਓ ਜੀ 100 ਪੋਲ ਲੱਖ ਰੁਪਏ ਨਾਲ ਸ਼ੁਰੂਆਤ ਕਿੰਨੇ ਪੋਲ ਲੱਗ ਜਾਂਦੇ 500 ਪੋਲ ਲੱਗ ਜਾਂਦੇ 450 ਆਪਦੀ ਦੇ ਸਾਲ ਦੇ ਹਿਸਾਬ ਨਾਲ ਜਿਹੜਾ ਖਰਚਾ ਤੁਸੀਂ ਦੱਸਿਆ ਸਣੇ ਪੂਲ ਮਤਲਬ ਸਾਰਾ ਟੋਟਲੀ ਖਰਚਾ ਜੀ ਜੇ ਕਿੱਲਾ ਲਾਉਂਦਾ ਫਿਰ ਉਹਦਾ ਡ੍ਰਿਪ ਸਿਸਟਮ 15-16 ਹਜ਼ਾਰ ਚ ਲੱਗ ਜਾਂਦਾ ਨਹੀਂ ਆਪ ਕਰਨਾ ਪੈਂਦਾ ਜੇ ਜ਼ਿਮੀਦਾਰ ਚਾਹੇ ਵੀ ਪੋਲ ਵੀ ਤੁਸੀਂ ਦੇ ਦਿੰਦੇ ਹੋ ਜੇ ਚਾਹੇ ਪੋਲ ਅਸੀਂ ਦੇ ਤਾਂ ਦਿੰਦੇ ਇੰਨਾ ਫਿਰ ਕੰਮ ਨਹੀਂ ਹੁੰਦਾ ਜੀ ਅਸੀਂ ਅਗਲੇ ਨੂੰ ਫਰਮੇ ਦੇ ਦਿੰਦੇ ਆ ਵੀ ਤੂੰ ਆਪਦੇ ਬਣਾ ਲਾ ਹੁਣ ਆਉਣ ਜਾਣ ਚ 100 ਕਿਲੋਮੀਟਰ ਤੇ ਗਿਆ ਬੰਦਾ ਜੀ ਆਊਗਾ ਜੀ ਫਿਰ ਉਹ ਟ੍ਰਾਂਸਪੋਰਟ ਖਰਚਾ ਪੈ ਜੂ ਹੋਰ ਪੈ ਜੂ ਆਪਦੇ ਬਣਾਵੇ ਠੀਕ ਹੈ ਜੀ ਆਪਦਾ ਕੰਮ ਸਿੱਖੇ ਆਪਦਾ ਕੰਮ ਕਰਕੇ ਆਪਦੇ ਖੇਤ ਆਪਦੇ ਹੱਥੀ ਕੰਮ ਕਰੋ ਫਿਰ ਜ਼ਿਆਦਾ ਫਾਇਦਾ ਜਿੱਥੇ ਤੁਹਾਡਾ 5 ਲੱਖ ਲੱਗਣਾ ਫਿਰ 4 ਨਹੀਂ ਸਰ ਜੀ ਅੱਛਾ ਇੱਕ ਹੋਰ ਦੱਸੋ ਇਹ ਸਾਰੀ ਔਰਗੈਨਿਕ ਆ ਤੁਹਾਡਾ ਖੇਤ ਸਾਡਾ ਹੁਣ ਔਰਗੈਨਿਕ ਹੋ ਗਿਆ ਜੀ ਸਾਰਾ ਔਰਗੈਨਿਕ ਕਿਉਂਕਿ ਹੁਣ ਮੈਂ ਗੰਡੋਏ ਰੱਖ ਲਏ ਜੀ ਅੱਛਾ ਮੈਨੂੰ ਪਿਛਲੇ ਸਾਲ ਤੋਂ ਵੱਧ ਹੀ ਹੋ ਗਿਆ ਜੀ ਮੇਰੇ ਹੁਣ 30-35 ਗੰਡੋਏ ਹੈਗੇ ਜੀ ਜੇ ਸਾਡੇ 10 ਏਕੜ ਆ ਜੀ ਤਾਂ 15 ਬੈੱਡ ਲਾ ਲਓ ਜੀ ਤੁਸੀਂ ਗੰਡੋਆਂ ਦੇ ਤੁਹਾਡੀ 15-10 ਏਕੜ ਤੁਹਾਡੇ ਫ੍ਰੀ ਆ ਜੀ ਕੋਈ ਤੁਹਾਨੂੰ ਰੇਹ ਦੇ ਲਾਉਣ ਦੀ ਲੋੜ ਨਹੀਂ ਕੋਈ ਸਪਰੇਅ ਲਾਉਣ ਦੀ ਲੋੜ ਨਹੀਂ ਹਾਂਜੀ ਬਹੁਤ ਸੌਖਾ ਕੰਮ ਆ ਗੰਡੋਆਂ ਦਾ ਜੀ ਰੋੜੀ ਪਰਸਾਂ ਦਾ ਵੀ ਮੈਂ ਦੇਖਿਆ ਜਿਵੇਂ ਤੁਸੀਂ ਨਹੀਂ ਤਾਂ ਆਮ ਦੇਖਿਆ ਜਾਂਦਾ ਵੀ ਆਪਾਂ ਖੇਲ ਬਣਾ ਕੇ ਉਹਦੇ ਵਿੱਚ ਕਰਦੇ ਆ ਤੁਸੀਂ ਵਧੀਆ ਤਰੀਕੇ ਨਾਲ ਨਹੀਂ ਜਿਹੜਾ ਖੇਡ ਵਾਲਾ ਤਰੀਕਾ ਜੋ ਗਲਤ ਆ ਜੀ ਉਹ ਯੂਨੀਵਰਸਿਟੀ ਨੇ ਕੀ ਕਰਿਆ ਸੀ ਜੀ ਪਹਿਲਾਂ ਸੈੱਡ ਪਵਾਓ ਜੀ ਅੱਛਾ ਜੀ ਫਿਰ ਖੇਡਾਂ ਬਣਾਓ ਜੀ ਫਿਰ ਉਹਦੇ 'ਚ ਜੀ ਇੱਕ ਤਾਂ ਮਿੱਟੀ ਦੇ ਦਿਓ ਇੱਕ ਪਰਾਲੀ ਦੇ ਦਿਓ ਇੱਕ ਐਂ ਕਰੋ ਇੱਕ ਵਾਹ ਕਰੋ ਉੱਥੇ ਪਾਗਲ ਹੋ ਜਾਂਦਾ ਸੀ ਬੰਦਾ ਇਹ ਆਪਣਾ ਸਿੰਪਲ ਆ ਤਰੀਕਾ ਓਪਨ 'ਚ ਆ ਕੱਚੇ ਥਾਂ ਉੱਥੇ ਦਿਖਾਉਣਾ ਕੱਚੇ ਥਾਂ ਓਪਨ ਜੀ ਕੋਈ ਛਾਂ ਨਹੀਂ ਕੋਈ ਛੱਤ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਆਰਾਮ ਨਾਲ ਹੁੰਦਾ ਜੀ ਬਹੁਤ ਵਧੀਆ ਗਰੋਥ ਕਰ ਰਹੇ ਅੱਛਾ ਹੁਣ ਜੇ ਆਪਾਂ ਇਹਦੀ ਆਮਦਨ ਦੀ ਗੱਲ ਕਰੀਏ ਅਖੀਰ ਤੇ ਜੇ ਕਿਸਾਨ ਭਰਾ ਹੁਣ ਕਹਿੰਦਾ ਕਿ ਸੌਦਾ ਤੁਸੀਂ ਕਿਉਂ ਨਹੀਂ ਵੀ ਕਿਸਾਨਾਂ ਦੇ ਲਈ ਫਾਇਦਾ ਸੌਦਾ ਜੇ ਕਿਸਾਨ ਚਾਹੁੰਦੇ ਆ ਉਹ ਫਸਲੀ ਚੱਕਰ ਤੋਂ ਬਾਹਰ ਆਉਣਾ ਤਾਂ ਫਿਰ ਫਾਇਦੇ ਦਾ ਸੌਦਾ ਫਾਇਦੇ ਦਾ 100% ਸੌਦਾ ਫਾਇਦੇ ਦਾ ਜੀ 99% ਵੀ ਨਹੀਂ 100% ਫਾਇਦਾ ਤੇ ਮਾਰਕੀਟਿੰਗ ਇਹਦੀ ਮਾਰਕੀਟਿੰਗ ਆਪਣੀ ਘਰੇ ਹੁੰਦੀ
ਵੱਡੀਆਂ ਦੁਕਾਨਾਂ ਵਾਲੇ ਆਉਂਦੇ ਆ ਉਹ ਸਾਨੂੰ ਪਿਛਲੇ ਸਾਲ 250 ਰੁਪਏ ਕਿਲੋ ਲੈ ਗਏ ਸੀ ਸਾਰੇ ਸਾਤੋਂ ਜਲੰਧਰ 300 ਨੂੰ ਵੀ ਮੰਗ ਰਹੇ ਸੀਗੇ ਵੀ ਸਾਨੂੰ ਪਹੁੰਚਾ ਦਿਓ ਅਤੇ ਹੁਣ ਐਡੀ ਦੂਰ ਕੌਣ ਜਾਵੇ ਅਸੀਂ ਜਿਹੜਾ ਕੋਈ ਆਉਂਦਾ ਪੈਕਿੰਗ ਬੰਦ ਕਰਕੇ ਜੀ ਬਾਈ ਬੱਸ ਰਾਹੀਂ ਭੇਜ ਦਿੰਦੇ ਅਗਲੇ ਕੋਲ ਅੱਛਾ ਹਾਂਜੀ ਬਾਈ ਬੱਸ ਰਾਹੀਂ ਤੁਸੀਂ ਭੇਜ ਦਿੰਦੇ ਹਾਂਜੀ ਹੁਣ ਤਾਂ ਤੁਸੀਂ ਮਤਲਬ ਫਿਰ ਕਲਮਾਂ ਕੁਲਮਾਂ ਵੀ ਦੇ ਰਹੇ ਹੋ ਹੈ ਨਾ ਹਾਂ ਕਲਮਾਂ ਤਾਂ ਅਸੀਂ ਸ਼ੁਰੂ ਦੇ ਰਹੇ ਹਾਂ ਜੀ ਅਸੀਂ ਅੱਛਾ ਹਾਂਜੀ ਉਦੋਂ ਤੋਂ ਹੀ ਤੁਸੀਂ ਵੀ ਕਲਮਾਂ ਕੁਲਮਾਂ ਕਲਮਾਂ ਅਸੀਂ ਬਾਹਰੋਂ ਮੰਗਾ ਕੇ ਵੀ ਦਿੱਤੀਆਂ ਨੇ ਜੀ ਹਾਂ ਆਪਣੇ ਮਹਾਰਾਸ਼ਟਰ 'ਚੋਂ ਮੰਗਾ ਕੇ ਦਿੱਤੀਆਂ ਨੇ ਹਾਂ ਗੁਜਰਾਤ 'ਚੋਂ ਵੀ ਮੰਗਾ ਕੇ ਹੁਣ ਅਸੀਂ ਆਪਦੀਆਂ ਤਿਆਰ ਕਰਦੇ ਹਾਂ ਅੱਛਾ ਹੁਣ ਤੁਸੀਂ ਆਪ ਅਜੇ ਵੀ ਸਭ ਤੋਂ ਤਿਆਰ ਨਹੀਂ ਹੋ ਰਹੀਆਂ ਹੁੰਦੀਆਂ ਜਿੰਨੀਆਂ ਡਿਮਾਂਡ ਵੀ ਜਿੰਨੀ ਮੰਗ ਆ ਜਿੰਨੀ ਮੰਗ ਵੀ ਮਤਲਬ ਮੰਗ ਜਿਹੜੀ ਹੈਗੀ ਆ ਉਹ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਆ ਬਹੁਤ ਜ਼ਿਆਦਾ ਆ ਜੀ ਹੈ ਨਾ ਮੰਗ ਹੈਗੀ ਤੇ ਤੁਹਾਨੂੰ ਦੇਖ ਕੇ ਫਿਰ ਹੋਰ ਕਿਸਾਨ ਵੀ ਲੱਗੇ ਤੁਹਾਡੇ ਨੇੜੇ ਤੇੜੇ ਕਿ ਨਹੀਂ ਲੱਗੇ ਪਿੰਡ ਪੁੰਡ ਦੇ ਨਹੀਂ ਜੇ ਹੁਣ ਪਿੰਡ ਦੇ ਵਿੱਚ ਹੈਗੇ ਨੇ 5-10 ਘਰਾਂ ਦੇ ਲਾਏ ਹੋਏ ਨੇ ਆਪਦੇ ਖਾਣ ਖੂਣ ਜੋਗਰੇ ਅੱਛਾ ਆਪਦੇ ਜੋਗਰੇ ਆਪਦੇ ਜੋਗਰੇ ਜੇ ਮੈਂ ਦਿਖਾ ਦਾ ਨਾ ਤੁਹਾਨੂੰ ਇੱਕ ਮੁੰਡਾ ਮੇਰਾ ਜਿਹੜਾ ਕੰਮ ਕਰਦਾ ਟਰੈਕਟਰ ਦਾ ਉਹਦਾ ਉਹਨੇ ਕਾਫੀ ਉੱਚਾ ਲਾ ਲਿਆ ਜੀ ਉਹਨੂੰ 150 ਫਰੂਟ ਆਇਆ ਪਿਛਲੇ ਸਾਲ ਅੱਛਾ ਇੱਕ ਬੂਟੇ ਨੂੰ ਇੱਕ ਬੂਟੇ ਨੂੰ ਅੱਛਾ ਜੀ ਤੁਸੀਂ ਹਿਸਾਬ ਲਾ ਲਓ 150 ਫਰੂਟ ਆਇਆ 150 ਫਰੂਟ ਆਇਆ 150 ਦਾ ਫਰੂਟ ਦਾ ਬਣ ਗਿਆ ਜੀ 300 ਗ੍ਰਾਮ ਜੋ ਲਾ ਸੀ 50 ਤੇ 150 50 ਕਿਲੋ ਬਣ ਗਿਆ ਜੀ ਇੱਕ ਬੂਟੇ ਨੂੰ 50 ਕਿਲੋ ਇੱਕ ਕਿਲੋ ਪਰ ਮੈਂ ਰਿਕਮੈਂਡ ਨਹੀਂ ਹਾਂ ਉਦਾਂ ਆ ਗਿਆ ਹਾਂ ਠੀਕ ਹੈ ਹਾਂ ਰਿਕਮੈਂਡੇਸ਼ਨ ਨਹੀਂ ਹੈਗੀ ਵੀ ਉਦਾਂ ਇਹ ਤਾਂ ਆਪਾਂ ਸਾਡੇ ਅੱਗੇ ਸੀ ਵੀ ਕਿਸੇ ਨੇ ਲਾਇਆ ਉਹਦੇ ਭਾਈ ਇੰਨੇ ਕਿਲੋ ਫਰੂਟ ਜਿਹੜਾ ਫਲਾ ਕੁੱਲ ਮਿਲਾ ਕੇ ਆ ਗਿਆ ਨਾ ਤੁਸੀਂ ਇੰਟਰਵਿਊ ਲੈ ਲਓ ਜੀ ਹਾਂ ਉੱਥੇ ਕੰਮ ਕਰਦਾ ਜੀ ਕਹਿ ਭਾਈ ਜਿਹੜਾ ਤੇਰੇ ਘਰੇ ਲਾਇਆ ਹੋਇਆ ਸਾਨੂੰ ਦੱਸ ਕਿੰਨੇ ਫਰੂਟ ਆਏ ਸੀ ਸਾਨੂੰ ਆਪੇ ਦੱਸੋ ਅੱਛਾ ਮਲਚਿੰਗ ਮਲਚਿੰਗ ਕਰੀ ਹੋਈ ਇਹਦੀ ਹਾਂ ਇਹ ਮਲਚਿੰਗ ਹੈ ਜੀ ਜਿਹੜਾ ਸਾਡਾ ਨਦੀਨ ਹੁੰਦਾ ਗਾ ਇੱਕ ਤਾਂ ਸਾਨੂੰ ਉਦੋਂ ਹੀ ਬੱਚਤ ਹੋ ਜਾਂਦੀ ਆ ਗੋਡਣਾ ਨਹੀਂ ਪੈਂਦਾ ਖਰਚਾ ਘੱਟ ਜਾਂਦਾ ਇੱਕ ਇਹ ਪੋਲਾ ਰਹਿੰਦਾ ਜਿਹਨੂੰ ਤਾਕਤ ਦਿੰਦਾ ਗਾ ਅੱਛਾ ਮਲਚਿੰਗ ਦਾ ਇਹ ਫਾਇਦਾ ਜੀ ਨਵੀਂ ਇਹਦੇ ਸੰਭਾਲ ਕੇ ਰੱਖਦਾ ਇੱਕ ਕਿੱਲੇ ਦੀ ਪਰਾਲੀ ਪੈ ਗਈ ਸੀ ਇਹਦੇ ਵਿੱਚ ਇੱਕ ਕਿੱਲੇ 'ਚ ਇੱਕ ਕਿੱਲੇ ਦੀ ਪਰਾਲੀ ਪੈ ਜਾਂਦੀ ਹੈ ਠੀਕ ਹੈ ਜੀ ਇੱਕ ਕਿੱਲੇ ਦੇ ਵਿੱਚ ਹਾਂਜੀ ਤੇ ਪਰਾਲੀ ਨਹੀਂ ਪਾਉਂਦਾ ਫਿਰ ਗੋਡੀ ਵੀ ਜ਼ਰੂਰੀ ਹੈ ਜੀ ਇਹਨੂੰ ਫਿਰ ਗੋਡਣਾ ਤਾਂ ਪੈਣਾ ਹੈ ਜੀ ਅੱਛਾ ਹਾਂਜੀ ਠੀਕ ਹੈ ਹਾਂਜੀ ਆਪਣੀ ਐਵੋਕਾਡੋ ਦੀ ਲਾਈਨ ਹੋ ਗਈ ਜੀ ਅੱਛਾ ਇੱਥੇ ਲਾਈ ਹੋਈ ਹੈ ਨਾ ਆ ਦੇਖੋ ਐਵੋਕਾਡੋ ਦੀ ਲਾਈਨ ਹੋ ਗਈ ਜੀ ਇਹ ਇਹ ਕਿੰਨੇ ਸਾਲ ਦੇ ਆ ਬੂਟੇ ਇਹ ਪਿਛਲੇ ਸਾਲ ਆਇਆ ਸੀ ਪਿਛਲੇ ਸਾਲ ਕਦਾ ਹੀ ਹੋਇਆ ਜੀ ਸਾਲ ਕਦਾ ਹੀ ਆ ਜੀ ਹਾਂ ਬਸ ਇਹ ਕੀ ਚੱਲੂ ਸਟਾਰਟ ਹੋ ਜਾਂ ਕੀ ਸਟਾਰਟ ਕਿ ਇਹ ਇੱਕ ਸਾਲ ਦਾ ਜੜੀ ਲਾਉਂਦਾ ਜੀ ਬੂਟਾ ਕਿੰਨੇ ਰੁਪਏ ਨੂੰ ਮਿਲ ਜਾਂਦਾ ਬੂਟਾ ਇਹ 300 ਰੁਪਏ ਦਾ ਰੇਟ ਆ ਜੀ 300 ਦਾ ਰੇਟ ਹਾਂਜੀ ਇਹਦਾ ਹੈਗਾ ਜੀ 70 ਰੁਪਏ 70 ਰੁਪਏ ਕਲਮ ਕਲਮ ਜੀ ਕਲਮ 70 ਰੁਪਏ ਵੀ ਜਿਵੇਂ ਇੱਕ ਬੂਟਾ ਤੁਸੀਂ ਪੂਰਾ ਕੰਪਲੀਟ ਕਰਨਾ ਤਾਂ ਫਿਰ 210 ਰੁਪਏ ਦਾ ਹੋ ਗਿਆ 70 ਚਾਕ 280 280 ਦਾ ਹੋ ਗਿਆ 280 ਰੁਪਏ ਦਾ ਇੱਕ ਬੂਟਾ ਹਾਂ ਅੱਛਾ ਕੀ ਸੁਨੇਹਾ ਕੀ ਰਹੂਗਾ ਸਾਡੇ ਕਿਸਾਨ ਭਰਾਵਾਂ ਦੇ ਲਈ ਕਿਸਾਨ ਵੀਰਾਂ ਦੇ ਜਿਹੜੇ ਤੁਹਾਨੂੰ ਦੇਖਣਾ ਚਾਹੁੰਦੇ ਜਿਹੜੇ ਤੁਹਾਨੂੰ ਦੇਖ ਰਹੇ ਆ ਖਾਸ ਕਰ ਸੰਪਰਕ ਨੰਬਰ ਵੀ ਜ਼ਰੂਰ ਬੋਲਦੇ ਆਪਣਾ ਐਡਰੈਸ ਪਤਾ ਜ਼ਰੂਰ ਬੋਲਦੇ ਜਿਹੜੇ ਤੁਹਾਡੇ ਕੋਲੇ ਆਉਣਾ ਚਾਹੁੰਦੇ ਆ ਪਹੁੰਚ ਕਰਨਾ ਚਾਹੁੰਦੇ ਆ ਦੇਖਣਾ ਚਾਹੁੰਦੇ ਆ ਕਿ ਭਾਈ ਅਸੀਂ ਵੀ ਸ਼ੁਰੂ ਕਰਨਾ ਤੇ ਔਲਖ ਸਾਹਿਬ ਤੋਂ ਜਾਣਕਾਰੀ ਲੈ ਆਈਏ ਹਾਂਜੀ ਮੇਰਾ ਜਿਹੜਾ ਮੋਬਾਈਲ ਨੰਬਰ ਆ ਜੀ 97797 ਜੀ 55413 ਜੀ ਬਰਨਾਲੇ ਤੋਂ ਹੈਗਾ ਜੀ 13-14 ਕਿਲੋਮੀਟਰ ਜੀ ਸੰਗਰੂਰ ਤੋਂ ਹੈਗਾ ਜੀ 40 ਕਿਲੋਮੀਟਰ ਤੇ ਆਪਣਾ ਮਰੇਗੋਟ 30-35 ਕਿਲੋਮੀਟਰ ਪਿੰਡ ਠੁੱਲੇ ਵਾਲਾ ਪਿੰਡ ਠੁੱਲੇ ਇੱਥੇ ਦੱਸਦੇ ਜੀ ਪਿੰਡ ਨੇੜੇ ਨਾ ਕਰ ਇੱਕ ਠੁੱਲੀ ਵਾਲਾ ਉੱਥੇ ਨਾ ਇੱਕ ਪਿੰਡ ਠੁੱਲੀ ਵਾਲਾ ਇੱਕ ਪਿੰਡ ਠੁੱਲੇ ਵਾਲਾ ਅਸੀਂ ਪਹਿਲਾਂ ਠੁੱਲੀ ਵਾਲ ਵਾਗੇ ਫਿਰ ਠੁੱਲੀ ਵਾਲ ਤੋਂ ਆਏ ਆ 13-14 ਕਿਲੋਮੀਟਰ ਇਹ ਠੁੱਲੇ ਵਾਲਾ ਇਹ ਠੁੱਲੇ ਵਾਲਾ ਇਹ ਠੁੱਲੇ ਵਾਲਾ ਹਾਂ ਠੁੱਲੇ ਵਾਲਾ ਭਾਈ ਇਹ ਠੁੱਲੀ ਵਾਲ ਨਹੀਂ ਆ ਠੁੱਲੇ ਵਾਲਾ ਕੇ ਬਾਪੂ ਜੀ ਹੋਰਾਂ ਦੇ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ ਸੰਪਰਕ ਕਰ ਸਕਦੇ ਹੋ ਖੇਤ ਇਹਨਾਂ ਦਾ ਜਿਹੜਾ ਹੈਗਾ ਦੇਖ ਸਕਦੇ ਹੋ ਤਾਂ ਜੋ ਸਾਡੀ ਵੀ ਕੋਸ਼ਿਸ਼ ਹੁੰਦੀ ਆ ਕਿ ਭਾਈ ਜਿਹੜੇ ਕਿਸਾਨ ਭਰਾ ਨੇ ਉਹ ਬਦਲ ਜ਼ਰੂਰ ਜਿਹੜਾ ਲੈ ਕੇ ਆਉਣ ਖੇਤੀਬਾੜੀ ਦੇ ਵਿੱਚ ਕਿਉਂਕਿ ਗੁਰਪਤਵੰਤ ਔਲਖ ਸਾਹਿਬ ਬਚੂਗਾ ਹੀ ਤਾਂ ਮਿਲਣਾ ਸਾਡਾ ਹਨਾ ਰਵਾਂ ਇੱਕ ਜੇ ਇਹਦੇ 'ਚ ਵੱਡੀ ਗੱਲ ਆ ਜਿਵੇਂ ਸਾਡੇ ਕਿਸਾਨ ਨੇ ਅੱਜ ਕਿੱਲਾ ਕਿੱਲਾ ਵੇਚ ਕੇ ਆਪਦੇ ਬੱਚਿਆਂ ਨੂੰ ਬਾਹਰਲੇ ਮੁਲਕ ਭੇਜੀ ਜਾਂਦਾ ਜੀ ਕੈਨੇਡਾ ਆਸਟ੍ਰੇਲੀਆ ਜਾਂ ਹੋਰ ਕਿਤੇ ਜੇ ਉਹ ਆਪਦੇ ਬੱਚੇ ਨੂੰ 5 ਲੱਖ ਰੁਪਈਆ ਲਾ ਕੇ ਉੱਧਰ ਭੇਜਣ ਦੀ ਬਜਾਏ ਇਹ ਕੰਮ ਕਰਵਾ ਦੇਣਾ ਉੱਥੇ ਨੂੰ ਇੱਥੇ ਪੈਸੇ ਬੰਦਾ ਨਾਲੇ ਜਵਾਕ ਕੋਲੇ ਨਾ ਜਵਾਕ ਕੋਲੇ ਜੀ ਲੱਗਿਆ ਰਹੂਗਾ ਵੀ ਮੇਰੇ ਕਿਸਾਨਾਂ ਨੂੰ ਬੇਨਤੀ ਆ ਐਵੇਂ ਬੱਚਿਆਂ ਨੂੰ ਘਰੋਂ ਬੇਘਰ ਨਾ ਕਰੋ ਇਹ ਬਾਗਬਾਨੀ ਸ਼ੁਰੂ ਕਰੋ ਬਾਗਬਾਨੀ ਸ਼ੁਰੂ ਇੱਕ ਹੋਰ ਵੀ ਗੱਲ ਤੁਸੀਂ ਸਾਨੂੰ ਦੱਸ ਰਹੇ ਸੀ ਕਹਿੰਦੇ ਬਾਗਬਾਨੀ ਵਾਲੇ ਜਿੰਨੇ ਕਿਸਾਨ ਆ ਕਿਸੇ ਨੇ ਖੁਦਕੁਸ਼ੀ ਨਹੀਂ ਕੀਤੀ ਅੱਜ ਤੱਕ ਹਾਂਜੀ ਜਿਵੇਂ ਹਿਮਾਚਲ ਲਾ ਲਓ ਜੀ ਕਸ਼ਮੀਰ ਲਾ ਲਓ ਜਾਂ ਬਾਹਰਲੇ ਮੁਲਕਾਂ 'ਚ ਬਾਗਬਾਨੀ ਕਰਦੇ ਆ ਕਿਸੇ ਦੀ ਵੀ ਕੋਈ ਮੈਨੂੰ ਇੱਕ ਅਖਬਾਰ 'ਤੇ ਲਿਆ ਦਿਓ ਵੀ ਉਹਨੇ ਖੁਦਕੁਸ਼ੀ ਕੀਤੀ ਹੋਵੇ ਬਾਗਬਾਨੀ ਵਾਲੇ ਨੇ ਜਿਹੜੇ ਸਾਡੇ ਝੋਨੇ ਵਾਲੇ ਨੇ ਕਣਕ ਵਾਲੇ ਨੇ ਨਰਮੇ ਪੱਟੀ ਵਾਲੇ ਨੇ ਗੇ ਉਹ ਖੁਦਕੁਸ਼ੀਆਂ ਕਰ ਰਹੇ ਨੇ ਕਿਉਂ ਕਰ ਰਹੇ ਹੈਗੇ ਉਹਨੂੰ ਘਾਟੇ ਪੈ ਰਹੇ ਆ ਠੀਕ ਹੈ ਜੀ ਸਾਡੇ ਬਾਹਰਲੇ ਮੁਲਕ ਨੇ ਜਿੰਨੇ ਜਾਂਦੇ ਨੇ ਸਾਡੇ ਬੱਚੇ ਫਲ ਤੋੜਦੇ ਨੇ ਹੋਰ ਤੋੜਦੇ ਜੀ ਬਹੁਤ ਕਾਮਯਾਬ ਲੋਕ ਨੇ ਬਾਗਬਾਨੀ ਇੱਕ ਬਹੁਤ ਵਧੀਆ ਖੇਤ ਆ ਜੀ ਕਿਸਾਨ ਵਾਸਤੇ ਪਰ ਬਾਗਬਾਨੀ ਜੇ ਸ਼ੁਰੂ ਕਰੇ ਸਿੱਖੇ ਆ ਕੇ ਕੰਮ ਇੱਥੇ ਟ੍ਰੇਨਿੰਗ ਲਵੇ ਮੈਂ ਟ੍ਰੇਨਿੰਗ ਦਿੰਦਾ ਸਾਰਿਆਂ ਨੂੰ ਅੱਛਾ ਵੀ ਕਿਵੇਂ ਔਰਗਨ ਖੇਤੀ ਕਰਨੀ ਆ ਕਿਵੇਂ ਬਾਗ ਲਾਉਣਾ ਡਰੈਗਨ ਲਾਉਣਾ ਗਾ ਕਿਵੇਂ ਗੜੋਆ ਪੈਦਾ ਕਰਨਾ ਅੱਛਾ ਇਹ ਜੇ ਕੋਈ ਸਿੱਖਣਾ ਚਾਹੁੰਦਾ ਤੁਹਾਡੇ ਕੋਲੇ ਆ ਕੇ ਪੰਜ ਤੁਸੀਂ ਸਿਖਾਉਣੇ ਪੂਰਾ ਦੱਸ ਦਿਓ ਵੀ ਕਿਸ ਤਰ੍ਹਾਂ ਦੇ ਨਾਲ ਹਾਂਜੀ ਹਨਾ ਫ੍ਰੀ ਟ੍ਰੇਨਿੰਗ ਆ ਜੀ ਫ੍ਰੀ ਟ੍ਰੇਨਿੰਗ ਆ ਹਾਂਜੀ ਫ੍ਰੀ ਜੀ ਕੋਈ ਪੈਸਾ ਨਹੀਂ ਜੀ ਹਾਂ ਵੀ ਆ ਕੇ ਬੱਚਿਆਂ ਨੂੰ ਨਾਲ ਲਿਓ ਹਾਂ ਜਿਹੜਿਆਂ ਨੂੰ
ਸਕੈਮ ਆ ਗਿਆ ਸੀ ਜਦ ਅਸੀਂ ਫਰਜ਼ ਸਮਝ ਕੇ ਸਕੈਮ ਹੋ ਗਏ ਵੀ ਸਾਡੇ ਬੱਚੇ ਨੇ ਰੋਲਣ ਜੀ ਅਸੀਂ ਤਾਂ ਇਹ ਕਰ ਸਕਦੇ ਹਾਂ ਬਹੁਤ ਧੰਨਵਾਦ ਤੁਸੀਂ ਕੀਮਤੀ ਸਮੇਂ ਥੈਂਕ ਯੂ ਸਰ ਸੋ ਸਾਡੇ ਨਾਲ ਔਲਖ ਸਾਹਿਬ ਸੀ ਅਤੇ ਬੜੀ ਵਧੀਆ ਗੱਲ ਔਲਖ ਸਾਹਿਬ ਨੇ ਜਾਂਦੇ ਜਾਂਦੇ ਕਹੀ ਆ ਕਿ ਜੇਕਰ ਜਿਹੜੇ ਜਵਾਕਾਂ ਨੂੰ ਤੁਸੀਂ ਬਾਹਰ ਭੇਜ ਰਹੇ ਹੋ ਉਹਨਾਂ ਨੂੰ ਇੱਕ ਵਾਰੀ ਇੱਥੇ ਲਿਆਓ ਅਸੀਂ ਟ੍ਰੇਨਿੰਗ ਦੇਵਾਂਗੇ ਜੇ ਤੁਸੀਂ ਆਇਲਸ ਸੈਂਟਰਾਂ ਦੇ ਵਿੱਚ ਭੇਜ ਦਿਓ ਉੱਥੇ ਟ੍ਰੇਨਿੰਗ ਦਵਾਉਣੇ ਉੱਥੇ ਤਾਂ 10-12 ਹਜ਼ਾਰ ਲੱਗਦਾ ਔਲਖ ਸਾਹਿਬ ਕਹਿੰਦੇ ਫ੍ਰੀ ਦੇ ਵਿੱਚ ਟ੍ਰੇਨਿੰਗ ਦੇਵਾਂਗੇ ਮੁਫਤ ਦੇ ਵਿੱਚ ਟ੍ਰੇਨਿੰਗ ਦੇਵਾਂਗੇ ਉੱਧਰ ਜਾਣ ਦੇ ਲਈ 20 ਲੱਖ ਲਾ ਦਿੰਦੇ ਹੋ ਇੱਧਰ ਰਹਿ ਕੇ 5-7 ਲੱਖ ਇਨਵੈਸਟ ਕਰਕੇ ਦੇਖੋ ਨਾਲੇ ਤਾਂ ਤੁਹਾਡਾ ਧੀ ਪੁੱਤ ਤੁਹਾਡੇ ਕੋਲ ਹੋਊਗਾ ਤੁਹਾਡੀ ਜਿਹੜੀ ਜ਼ਮੀਨ ਆ ਉਹਦੇ ਵਿੱਚੋਂ ਜਿਹੜਾ ਤੁਹਾਨੂੰ ਸੋਨਾ ਅਗਾ ਕੇ ਦੇਊਗਾ ਹੁਣ ਆਪਣੇ ਦੋਸਤ ਜਸ ਗਰੇਵਾਲ ਅਤੇ ਮੇਰੇ ਸਹਿਯੋਗੀ ਸਨੇਪਾਲ ਸਿੰਘ ਢਿੱਲੋਂ ਨੂੰ ਦਿਓ ਇਜਾਜ਼ਤ ਦੇਖਦੇ ਰਹੋ ਆਰ ਐਮ ਬੀ ਟੈਲੀਵਿਜ਼ਨ ਧੰਨਵਾਦ ਜੀ